दिल दरवाजा ते रेडियो चंद परदेसी दे प्रोग्राम दिंदे रहन दस्तक तुहाडी ते चंद परदेसी दी सांझ रवे पक्की। असली रेडियो चंद परदेसी दे प्रोग्रामां नूं तुहाडे तक पहुंचाउण लई सानू लोड़ है तुहाडी सपोर्ट ते तुहाडे साथ दी। चंद परदेसी रेडियो नूं सपोर्ट करन दोस्तों ए सी एक पैगाम रेडियो चंद परदेसी वालों आवाज दी मार्फत रेडियो चंद परदेसी नाल जुड़े हुए बहुत ही सत्कार ते दानश्वर दोस्तों तुहाडी खिदमत च साडे मसले ते सांझां दे प्रोग्राम दी अगलेरी किश्त लैके हाजिर होया हां। मैं हां तुहाडा मेजबान गुरबचन मान। प्रोग्राम विच आप सब दा निघा स्वागत है, आदाब नमस्कार सत श्री अकाल। तुहानू जान के खुशी होएगी कि मेरे इस प्रोग्राम दे खास मेहमान हैं सरदार हरजाब सिंह औजला साहब, जो पेशे दे तौर दे उपर सिविल इंजीनियर, पहलों पंजाब विच एग्जैक्टिव इंजीनियर, फिर न्यू जर्सी विच, नाल दी नाल ओ उच्च कोटी दे पत्रकार, अंग्रेजी अते पंजाबी दे म्यारी अखबारां विच इन्हां दे कालम छपदे रहिंदे ने। इन्हां दी निरपक्ष सोच, बेबाकी ते खोज भरपूर इन्हां दी लेखनी दे गुण ने। परिवारक तौर दे उपर बड़ा माण मत्ता विरसे वाला परिवार। इन्हां दे पिता जी मैंबर पार्लीमेंट, पंजाब दी सियासत विच शेर शाह सूरी दे तौर ते जाने जांदे लेट सरदार लक्ष्मण सिंह गिल जी दे दमाद। इन्हां दे भरा गुरजीत सिंह औजला साहब मैंबर ऑफ पार्लीमेंट, जी एस औलख साहब सबका औजला साहब सबका DGP, इन्हां दे भरा ने। बतौर NGO अमृतसर विकास मंच दे संचालकां विचों हन। अफगानिस्तान फिर अंतरराष्ट्री पद्धर ते सरगर्म खबरां दा मौजू बनिया होया। औजला साहब ने उन्हां दी अपनी रिसर्च दे आधारित उन्हां दा एक गहरा विश्लेषण है, जो सुन के मेरा ख्याल सानू बहुत तसल्ली होएगी। खुशी दी गल है कि सरदार हरजाब सिंह औजला साहब जो अजकल शिमला दे विच हन, मेरे नाल लाइन दे उपर जुड़ चुके ने। मैं अपने वालों, अदारा चंद परदेसी वालों और देश विदेश दे बेअंत सूझवान स्रोतियां वालों उन्हां नूं शमूलियत करन लई धन्नवाद ते जी आया नूं। औजला साहब, तुसीं रेडियो चंद परदेसी दे स्रोता समूह नूं मुखातब हो जी, की कहना चाहोगे जी औजला साहब? वाहिगुरु जी का खालसा, वाहिगुरु जी की फतेह। सत श्री अकाल, नमस्कार ते आदाब जी। मेरे श्रोतियो, अज मैं एहो जी घड़ी दे उत्ते तुहानू मुखातब हो रहा जिस वेले अफगानिस्तान एक बड़े वड्डे क्राइसिस दे विचों गुजरिया। ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਆ ਜੀ। ਇਸ ਵੇਲੇ ਹਾਲਤ ਇਹ ਆ ਕਿ ਚੋਰ ਚੱਕਾ ਚੌਧਰੀ ਗੁੰਡੀ ਰਨ ਪ੍ਰਧਾਨ, ਇਹ ਹਾਲਤ ਅਫਗਾਨਿਸਤਾਨ ਦੀ ਹੋਈ ਹੋਈ ਆ। ਜਿਹਨਾਂ ਬੰਦਿਆਂ ਦੇ ਕੋਲ ਬੰਦੂਕਾਂ ਨੂੰ, ਭਾਵੇਂ ਉਹਨਾਂ ਦੇ ਕਰਕਟੀ ਹੋ ਗਏ ਹੋਣ, ਉਹ ਬੰਦੇ ਇਸ ਵੇਲੇ ਮੁਲਕ ਨੂੰ ਭੈਪੀਤ ਕਰ ਰਹੇ ਨੇ ਤੇ ਜਿਹੜੇ ਆਮ ਆਵਾਮ ਨੂੰ ਉਹਨਾਂ ਵਿਚਾਰਿਆਂ ਦੀ ਕਿਸਮਤ ਜਿਹੜੀ ਆ ਉਹ ਕੁਛ ਦੇਰ ਲਈ ਖੁੱਲਦੀ ਆ ਤੇ ਬਾਅਦ ਦੇ ਵਿੱਚ ਫੇਰ ਉਹ ਸੌ ਜਾਂਦੀ ਆ। ਸੋ ਇਹ ਬੜਾ ਭੈੜਾ ਜਿਹਾ ਟਾਈਮ ਆ ਉਹਨਾਂ ਦੀ ਜ਼ਿੰਦਗੀ 'ਚ, ਜਿਹਦੇ ਵੇਲੇ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਵਾਂ। ਇਹ ਸਾਰੀ ਕਹਾਣੀ ਸਟਾਰਟ ਇਸ ਤਰ੍ਹਾਂ ਹੋਈ ਆ ਕਿ 1970 ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਲੋਕੀ ਗੰਨਾ ਲੈ ਕੇ ਫਿਰਦੇ ਸੀ, ਕੋਈ ਚੰਗੇ ਖਾਨਦਾਨ ਦੀ ਧੀ ਭੈਣ ਦੀ ਪੱਤ ਨਹੀਂ ਸੀ ਦੱਸਦੀ, ਜਿਹਨੂੰ ਜੀ ਕਰਦਾ ਸੀ ਉੱਠ ਕੇ ਚੱਕ ਕੇ ਲੈ ਜਾਂਦੇ ਸੀ, ਨਿਕਾਹ ਕਰ ਲੈਂਦੇ ਸੀ, ਉਹਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਸੀ। ਉਸ ਵੇਲੇ ਸੋਵੀਅਤ ਯੂਨੀਅਨ ਉਹਨਾਂ ਦਿਨਾਂ 'ਚ ਪੂਰੇ ਚਲਾਓ ਵਿੱਚ ਸੀ, ਦੂਜੀ ਸੁਪਰ ਪਾਵਰ ਸੀ ਵਰਲਡ ਦੀ। ਸੋਵੀਅਤ ਯੂਨੀਅਨ ਨੇ 1979 ਦੇ ਵਿੱਚ ਹਸਤਕਸ਼ੇਪ ਕੀਤਾ ਅਫਗਾਨਿਸਤਾਨ ਦੇ ਵਿੱਚ, ਤੇ
तकरीबन 10 साल तक उन्होंने उसे अपनी शमूलियत की, लेकिन सोवियत यूनियन एक कमी थी, उन्होंने को एयरफोर्स थी लेकिन जहाज डिगण वाली मशीन जहा की रोकथाम वास्ते एहोजा कोई उन्होंने को प्रबंध नहीं सी कि जहाज हिट होने तो बचा लिया जाए। तो 8-10 साल उथे रहे, उस टाइम 150 के करीब हवाई जहाज उन्होंने डिगे गए। अमरीका ने एक मिसाइल डिवेलप की थी जिदा नाम सी स्टिंगर, उस स्टिंगर मिसाइल जी थी वो हवाई जहाज जाके टकरा थी, हवाई जहाज जरा गिर जाता सी क्योंकि हवाई जहाज एक ऐसी चीज है कि बड़ा इधर डेडिकेट जहा बैलेंस होंगे, ये थोड़ा जहा बैलेंस भी उखड़ जाए जहाज जरा उस समान से उड़ता नहीं रह सकता। तो अपने लॉसेज लेंदे हुए 18 साल कट के सोवियत यूनियन जी अफगानिस्तान तो रुखसत हो गई। रुखसत होने का बायस मेनली अमरीकन सऊदी अरेबिया का पैसा और पाकिस्तान की कूटनीति चाइना के बने हथियार। चाइना ने उन्होंने दिनों कलाशनिकोव राइफल जो अफगानिस्तान के जिन्हें भी वायलेंट आंसर सन उन्होंने सप्लाई की, अमरीकन से सऊदी पैसा भी जरा खर्च होया कि लोकी जेडे आम जनता अफगानिस्तान की वो भयभीत हो गई। एनी वे 10 साल के बाद सोवियत यूनियन वाले उतो रुखसत हो गए, लेकिन उन्होंने जान तो बाद भी 3 साल के करीब वो सरकार उत्ते रही, कामयाब रही जिड़ी के ओ थाप के गए सन। सोवियत यूनियन का विचाल तो उतो होया लेकिन वो रिस्पेक्टेबल विचाल मैं क्या सकते हैं बचना जे अपा अमरीका के विद्राल के कंपेरिजन करिए। हम अमरीका की गल ये कि उ अमरीका के लोग बड़े सैल्फ रिस्पेक्टिंग बड़े अपने आप से माण करने वाले जमें जेडे कि समझ गया कि सानू कोई हथ नहीं ला सकता, लेकिन जो अमरीका के इन्हों के सब तो वे असरते जड़े आना उत्ते हमला हो गए। उस तो बाद अमरीका के एक किस्म की बेचैनी पाई जाती है, एड्डी वड्डी ताकत होने के बावजूद सानू किसी ने हथ क्यों पा लिया। एक घटना हुई है 9-11 सितंबर 2001 की, राष्ट्रपति जॉर्ज बुश नवे नवे राष्ट्रपति बने थी, अजे 8 महीने हुए थे उन्होंने 4 जुलाई में, लेकिन वो एक बड़े अनपॉपुलर राष्ट्रपति सन क्योंकि जिस तरह नाल उन्होंने इलेक्शन हुई है वो तरीका बड़ा गलत थी। रीजन तो कह रही थी कि उन्होंने पॉपुलर वोट के उन्होंने निकटतम विरोधी एल गोर एलबर्ट गोर उन्हें इन्होंने हराता थी तकरीबन हाफ जिड़िया वोटा ने, लेकिन जरा इलेक्टोरल कॉलेज कॉलेज गया कुछ हद तक लोगों की एक खदशा सी लोगों का कि उत्थे कुछ धांधली हुई है। फ्लोरिडा दी वोटा पूरी तरह काउंट नहीं हुई, उत्थे बड़ा एक गलत जहा निजाम बनिया सी, किसी जगह तरीके मशीना ना वोटा पीलिया सी जिस तरह करना ईवीएम ने, किसी जगह के उस पुराने किस्म के सिग्नल लगी सी कि वह पंच करो होल पंच करो थोड़े पंच करने वाले होल सी, वो कई थे पूरी तरह होल पंच नहीं सी होंगी,
ਕਈ ਕਈ ਉਹਨੂੰ ਕਹਿੰਦੇ ਸੀ ਪ੍ਰੈਗਨੈਂਟ ਚ ਹੈ ਜਿਹੜੀ ਥੋੜਾ ਜਿਹਾ ਡਿਪਰੈਸ਼ਨ ਚ ਆ ਜਾਵੇ। ਦੂਜਾ ਸੀਗਾ ਹੈਂਗਿੰਗ ਚ ਹੈ ਜਿਹਦੇ ਵਿੱਚ ਬਹੁਤ ਮੋਰੀ ਤਾਂ ਹੋਈ ਆ ਪਰ ਉਹ ਥੋੜੀ ਲਟਕਦੀ ਰਹਿ ਗਈ ਆ। ਇਸੇ ਤਰ੍ਹਾਂ ਦੀਆਂ ਉਹ ਕੁਛ ਹੁਣ ਤਾਈਆਂ ਦਾ ਸਹਾਰਾ ਲੈ ਕੇ ਜਿਹੜੀ ਕਾਊਂਟਿੰਗ ਵਾਲੇ ਸੀ ਰਿਪਬਲਿਕਨ ਉਹਨਾਂ ਨੇ ਡੈਮੋਕ੍ਰੈਟਾਂ ਨੂੰ ਉਹ ਵਿਕਟਰੀ ਡਿਨਾਈ ਕੀਤੀ। ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਕਿਉਂਕਿ ਟਾਈਮ ਬਹੁਤ ਲੱਗ ਚੁੱਕਿਆ ਸੀ ਉਹਨਾਂ ਕਿਹਾ ਵੀ ਇਹ ਕਿਆ ਸਜ਼ਾ ਤੁਸੀਂ ਡਿਕਲੇਅਰ ਕਰੋ, ਜਿੰਨੀ ਕਾਊਂਟਿੰਗ ਹੋ ਗਈ ਸੋ ਹੋ ਗਈ, ਬਾਕੀ ਹੁਣ ਤੁਸੀਂ ਇਸ ਨੂੰ ਇਮੀਡੀਏਟਲੀ ਸਪੀਕ ਸਮੇਟੋ। ਉਹਦੇ ਨਾਲ ਜਿਹੜੇ ਡੈਮੋਕ੍ਰੈਟ ਸਨ ਸਾਰੀ ਕੰਟਰੀ ਦੇ ਵਿੱਚ ਉਹ ਬੜੇ ਬੇਚੈਨ ਹੋਏ ਕਿ ਸਾਡੇ ਕੋਲੋਂ ਇੱਕ ਜਿੱਤੀ ਹੋਈ ਇਲੈਕਸ਼ਨ, ਕਿਉਂਕਿ ਫਲੋਰੀਡਾ ਦੀਆਂ 20 ਵੋਟਾਂ ਸਨ, 20 ਵੋਟਾਂ ਉਹਨਾਂ ਨੇ ਰਿਪਬਲਿਕਨਾਂ ਦੇ ਖਾਤੇ 'ਚ ਪਾ ਦਿੱਤੀਆਂ, ਜਿਹਦੇ ਨਾਲ 273 ਵੋਟਾਂ ਦੇ ਨਾਲ ਜਾਰਜ ਡਬਲਯੂ ਬੁਸ਼ ਜੂਨੀਅਰ ਚੋਣ ਜਿੱਤ ਗਿਆ ਤੇ ਐਲਬਰਟ ਗੋਰ ਚੋਣ ਹਾਰ ਗਿਆ। ਇਹ ਦੁੱਖ ਬਹੁਤ ਲੋਕਾਂ ਨੂੰ ਸੀ, ਅਜੇ ਤੱਕ ਲੋਕਾਂ ਨੇ ਜਾਰਜ ਡਬਲਯੂ ਬੁਸ਼ ਨੂੰ ਪ੍ਰੈਜ਼ੀਡੈਂਟ ਐਕਸੈਪਟ ਨਹੀਂ ਸੀ ਕੀਤਾ। ਇਹਨਾਂ ਨੂੰ ਇਸ ਚੀਜ਼ ਬੇਚੈਨੀ ਸੀ, ਇਹਦਾ ਆਸਰਾ ਲੈ ਕੇ ਜਿਹੜੇ ਸਾਊਦੀ ਅਰੇਬੀਆ ਨਾਲ ਸੰਬੰਧਿਤ ਮੁੰਡਾ ਐਲੀਮੈਂਟ ਸਨ, ਟੈਰੋਰਿਸਟ ਸਨ, ਉਹਨਾਂ ਨੇ ਪਹਿਲਾਂ ਤਾਂ ਪਾਕਿਸਤਾਨ ਦੇ ਵਿੱਚ ਟ੍ਰੇਨਿੰਗ ਲਈ, ਬਾਅਦ ਦੇ ਵਿੱਚ ਉਹਨਾਂ ਨੇ ਅਮਰੀਕਾ ਆਣ ਕੇ ਹਵਾਈ ਜਹਾਜ਼ਾਂ ਦੇ ਪਾਇਲਟ ਬਣਨ ਦੀ ਟ੍ਰੇਨਿੰਗ ਲਈ, ਉਹ ਸਾਰਾ ਕੁਝ ਕਰਕੇ ਉਹਨਾਂ ਨੂੰ ਇੱਕ ਐਸੇ ਤਰੀਕੇ ਦੇ ਨਾਲ ਅਮਰੀਕਾ ਦੀ ਉੱਤੇ ਅਟੈਕ ਕੀਤਾ। ਬੋਸਟਨ ਦਾ ਜਿਹੜਾ ਅੰਤਰਰਾਸ਼ਟਰੀ ਹਵਾਈ ਅੱਡਾ ਲੋਗਨ ਹਵਾਈ ਅੱਡਾ, ਉਸ ਹਵਾਈ ਅੱਡੇ ਤੋਂ ਜਿਹੜੇ ਹਵਾਈ ਜਹਾਜ਼ ਲੰਮੇ ਰੂਟ ਤੇ ਸਨ ਸੈਨ ਫਰਾਂਸਿਸਕੋ ਨੂੰ ਜਾਣ ਵਾਲੇ, ਉਹਨਾਂ ਜਹਾਜ਼ਾਂ ਦੇ ਵਿੱਚ ਫਿਊਲ ਭਰਿਆ ਸੀ ਪੂਰੀ ਤਰ੍ਹਾਂ, ਉਹਨਾਂ ਦੇ ਵਿੱਚ ਉਹਨਾਂ ਨੇ ਟਿਕਾਂ ਲੱਗੀਆਂ ਅਤੇ ਉਹਨਾਂ ਦੀ ਚੜ ਗਏ। ਚੜ੍ਹਨ ਤੋਂ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਉਹਨਾਂ ਜਹਾਜ਼ਾਂ ਨੂੰ ਦਾ ਰੁੱਖ ਸੈਨ ਫਰਾਂਸਿਸਕੋ ਦੀ ਬਜਾਏ ਨਿਊਯਾਰਕ ਅਤੇ ਵਾਸ਼ਿੰਗਟਨ ਡੀ ਸੀ ਵੱਲ ਮੋੜ ਦਿੱਤਾ ਅਤੇ ਨਿਊਯਾਰਕ ਦੇ ਵਿੱਚ ਇੱਕ ਜਹਾਜ਼ ਪਹਿਲਾਂ ਵਰਲਡ ਟ੍ਰੇਡ ਸੈਂਟਰ 1 ਚ ਵਜਿਆ, ਦੂਜਾ ਵਰਲਡ ਟ੍ਰੇਡ ਸੈਂਟਰ 2 ਚ ਵਜਿਆ। ਪਹਿਲੇ ਦੇ ਨਾਲ ਜਿਹੜੇ ਅੱਜ ਇਸ਼ੂ ਦੇ ਵਿੱਚ ਅਜੇ ਭੜਕ ਰਹੇ ਸੀ, ਤੀਜੇ ਦੇ ਨਾਲ ਦੋਵੇਂ ਬਿਲਡਿੰਗਾਂ 5-7 ਮਿੰਟਾਂ ਦੇ ਵਿੱਚ ਡਿੱਗ ਪਈਆਂ ਅਤੇ ਬੜਾ ਵੱਡਾ ਭਾਰੀ ਜਾਨੀ ਨੁਕਸਾਨ ਹੋਇਆ, 3,000 ਤੋਂ ਵੱਧ ਡੈਥ ਹੋ ਗਈਆਂ। ਅਮਰੀਕਾ ਇਹੋ ਜਿਹੀ ਦੇਖੀ ਬਰਦਾਸ਼ਤ ਨਹੀਂ ਸੀ ਕਰ ਸਕਦਾ ਅਤੇ ਦੂਜੇ ਪਾਸੇ ਰਾਸ਼ਟਰਪਤੀ ਦੀ ਕ੍ਰੈਡੀਬਿਲਟੀ ਬਹੁਤ ਘੱਟ ਸੀ। ਉਹ ਟਾਈਮ ਸੀ ਜਾਰਜ ਡਬਲਯੂ ਬੁਸ਼ ਨੂੰ ਲੀਡਰਸ਼ਿਪ ਦਿਖਾਉਣ ਦਾ ਅਤੇ ਉਹਨੇ ਉਹ ਲੀਡਰਸ਼ਿਪ ਜਿੰਨੀ ਕੁ ਉਹਦੀ ਅਬਿਲਿਟੀ ਸੀ ਉਹਦੇ ਮੁਤਾਬਿਕ ਉਹਨੇ ਵਿਖਾਈ। ਅਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਰਾਸ਼ਟਰਪਤੀ ਨੂੰ ਵਾਈਟ ਹਾਊਸ ਚੋਂ ਬਾਹਰ ਕੱਢ ਲਿਆ, ਉਹਨਾਂ ਦਾ ਹਵਾਈ ਜਹਾਜ਼ ਕਈ ਘੰਟੇ ਤੱਕ ਅਸਮਾਨ ਚਿੱਕੜ ਕੱਢਦਾ ਰਿਹਾ ਤਾਂ ਕਿ ਕੋਈ ਕਿਸੇ ਕਿਸਮ ਦਾ ਗੈਰ ਐਲੀਮੈਂਟ ਜਿਹੜਾ ਉਹਦੇ ਚ ਵੱਜ ਕੇ ਅਤੇ ਉਹਨੂੰ ਡਿਸਚਾਰਜ ਨਾ ਕਰੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਤਹੱਈਆ ਕਰ ਲਿਆ ਕਿ ਮੈਂ ਅਫਗਾਨਿਸਤਾਨ ਦੇ ਵਿੱਚ ਅਟੈਕ ਕਰਨਾ। ਉਹਦਾ ਕਾਰਨ ਇਹ ਸੀ ਕਿ ਜਿਹੜੇ ਟੈਰੋਰਿਸਟ ਸਨ ਉਹ ਭਾਵੇਂ ਪਾਕਿਸਤਾਨ ਅਤੇ ਯੂਐਸਏ ਚ ਹੋਏ ਸੀ, ਲੇਕਿਨ ਪਾਕਿਸਤਾਨ ਨੇ ਐਸਾ ਮਾਹੌਲ ਬਣਾ ਦਿੱਤਾ ਸੀ, ਐਸੀਆਂ ਖਬਰਾਂ ਛੱਡ ਦਿੱਤੀਆਂ ਸੀ ਕਿ ਉਹਨਾਂ ਦਾ ਸਾਰਾ ਹੈੱਡਕੁਆਟਰ ਸਾਰਾ ਅਫਗਾਨਿਸਤਾਨ ਦੇ ਵਿੱਚ ਸੀ ਅਤੇ ਉਹ ਤਾਲਿਬਾਨ ਉਹਨਾਂ ਦੀ ਉਹਨਾਂ ਨੂੰ ਪ੍ਰੋਟੈਕਟ ਕਰਦੇ ਸੀ ਅਤੇ ਅਲਕਾਇਦਾ ਉਹਨਾਂ ਦਾ ਮਾਲਕ ਸੀ। ਅਲਕਾਇਦਾ ਦਾ ਪੈਸਾ ਅਤੇ ਤਾਲਿਬਾਨ ਦੀ ਜਿਹੜੀ ਪ੍ਰੋਟੈਕਸ਼ਨ ਸੀ ਉਹਦੇ ਨਾਲ ਉਹ ਲੋਕ ਅਮਰੀਕਾ ਦੇ ਵਿੱਚ ਉਹਨਾਂ ਨੇ ਅਟੈਕ ਕੀਤਾ ਅਤੇ ਕਾਫੀ ਵੱਡੀ ਤਬਾਹੀ ਹੋਈ, ਵਰਲਡ ਟ੍ਰੇਡ ਸੈਂਟਰ ਦੀਆਂ ਦੋਵੇਂ ਬਿਲਡਿੰਗਾਂ ਢਹਿ ਗਈਆਂ, ਇਸੇ ਤਰ੍ਹਾਂ ਪੈਂਟੇਗਨ ਦਾ ਇੱਕ ਪੋਰਸ਼ਨ ਢਹਿ ਗਿਆ, ਉੱਥੇ ਜਹਾਜ਼ ਵੱਜਿਆ
ਇੱਕ ਜਹਾਜ ਜਿਹੜਾ ਸੀ ਉਹ ਦੇਖਿਆ ਸੀ ਉਹਨੂੰ ਬਚਾ ਲਿਆ ਗਿਆ ਉਹਨੇ ਸ਼ਾਇਦ ਵਾਈਟ ਹਾਊਸ ਚ ਵੱਜਣਾ ਸੀ ਜਾਂ ਕਿਸੇ ਹੋਰ ਵੱਡੇ ਨਿਸ਼ਾਨੇ ਤੇ ਵੱਜਣਾ ਸੀ ਕੈਪਟਲ ਹਿੱਲ ਚ ਵੱਜ ਸਕਦਾ ਸੀ ਤੇ ਉਹ ਲੋਕਾਂ ਦੀ ਹੁਸ਼ਿਆਰੀ ਦੀ ਵਜ੍ਹਾ ਕਰਕੇ ਉਹ ਪੈਂਸਲਵੇਨੀਆ ਦੇ ਖੇਤਾਂ ਚ ਡਿੱਗ ਪਿਆ ਉਹਦੇ ਨਾਲ ਸਾਰੇ ਸਵਾਰ ਮਾਰੇ ਗਏ ਤੇ ਇਹ ਕਹਿੰਦੇ ਹਾਂ ਕਿ ਬਾਕੀ ਦਾ ਜਿਹੜਾ ਅਮਰੀਕਾ ਦਾ ਨੁਕਸਾਨ ਹੋਣਾ ਸੀ ਬਚ ਗਿਆ ਉਹ ਸਾਰੇ ਫੈਸਲੇ ਤੋਂ ਬਾਅਦ ਰਾਸ਼ਟਰਪਤੀ ਨੇ ਅਮਰੀਕਾ ਨੂੰ ਸੰਬੋਧਨ ਕੀਤਾ ਕਿ ਮੈਂ ਤੁਹਾਡੀ ਇਸ ਤਰ੍ਹਾਂ ਦੀ ਖੇਤੀ ਨਹੀਂ ਹੋਣ ਦਿਆਂਗਾ ਅਸੀਂ ਸੁਪਰ ਪਾਵਰ ਹਾਂ ਅਸੀਂ ਕੁਇਕ ਐਂਡ ਇਫੈਕਟਿਵ ਰੈਟਰੀਬਿਊਸ਼ਨ ਅਸੀਂ ਬਦਲਾ ਲਵਾਂਗੇ ਔਰ ਬੜਾ ਤਿੱਖ ਤਰੀਕੇ ਸਿਰ ਬਦਲਾ ਲਵਾਂਗੇ ਤੁਸੀਂ ਚਿੰਤਾ ਨਾ ਕਰੋ ਲੋਕਾਂ ਨੂੰ ਆਸ ਵਧਣੀ ਸ਼ੁਰੂ ਹੋ ਗਈ ਅਮਰੀਕਾ ਦੇ ਵਿੱਚ ਇਹ ਵੀ ਇੱਕ ਖਾਸ ਚੀਜ਼ ਹੈ ਇਹਨਾਂ ਦੀ ਡੈਮੋਕਰੇਸੀ ਦੇ ਵਿੱਚ ਕਿਉਂਕਿ ਵਰਲਡ ਦੀ ਸਭ ਤੋਂ ਪੁਰਾਣੀ ਡੈਮੋਕਰੇਸੀ ਆ ਇਹਦੇ ਵਿੱਚ ਲੋਕੀ ਜਿਹੜਾ ਰਾਸ਼ਟਰਪਤੀ ਬਣ ਜਾਂਦਾ ਭਾਵੇਂ ਉਹ ਚੰਗੇ ਤਰੀਕੇ ਨਾਲ ਬਣਿਆ ਹੋਵੇ ਤੇ ਭਾਵੇਂ ਮਾੜੇ ਨਾਲ ਬਣਿਆ ਹੋਵੇ ਉਸ ਰਾਸ਼ਟਰਪਤੀ ਨੂੰ ਲੋਕੀ ਤਸੱਵਰ ਕਰ ਲੈਂਦੇ ਨੇ ਕਿ ਉਹਦੇ ਝੰਡੇ ਥੱਲੇ ਅਮਰੀਕਨ ਨੈਸ਼ਨਲ ਐਂਥਮ ਥੱਲੇ ਸਾਰੇ ਇਕੱਠੇ ਹੋ ਜਾਂਦੇ ਨੇ ਜੀ ਸੋ ਹੌਲੀ ਹੌਲੀ ਜਿਹੜੇ ਲੋਕ ਉਹਨੂੰ ਐਕਸੈਪਟ ਨਹੀਂ ਸੀ ਕਰਦੇ ਐਸ ਪ੍ਰੈਜੀਡੈਂਟ ਉਹਨਾਂ ਵੀ ਪ੍ਰੈਜੀਡੈਂਟ ਨੂੰ ਐਕਸੈਪਟ ਕਰਨਾ ਸ਼ੁਰੂ ਕਰ ਦਿੱਤਾ ਤੇ ਅਮਰੀਕਾ ਨੇ ਤਿਆਰੀ ਕਰ ਦਿੱਤੀ ਜੰਗ ਦੀ ਅੱਛਾ ਉਸ ਜੰਗ ਦੇ ਵਿੱਚ ਭਾਰਤ ਨੇ ਅਮਰੀਕਾ ਦੀ ਪੋਲੀਟੀਕਲੀ ਕਾਫ਼ੀ ਮਦਦ ਕੀਤੀ ਉਹਨਾਂ ਦਿਨਾਂ 'ਚ ਅਟਲ ਬਿਹਾਰੀ ਵਾਜਪਾਈ ਭਾਰਤ ਦੇ ਪ੍ਰਧਾਨ ਮੰਤਰੀ ਸਨ ਮੁਦੱਬਰ ਇਨਸਾਨ ਸਨ ਸ਼ਾਇਰਾਨਾ ਤਬੀਅਤ ਮਾਲਿਕ ਸਨ ਉਹਨਾਂ ਨੇ ਕਿਹਾ ਕਿ ਤੁਸੀਂ ਅਫਗਾਨਿਸਤਾਨ ਦੇ ਜਿਹੜੇ ਪਖਤੂਨ ਨੇ ਜਾਂ ਪਸ਼ਤੂਨ ਨੇ ਉਹਨਾਂ ਦੇ ਉੱਤੇ ਨਿਰਭਰ ਕਰਨ ਦੀ ਬਜਾਏ ਨੌਰਦਰਨ ਅਲਾਇੰਸ ਦੇ ਉੱਤੇ ਨਿਰਭਰ ਕਰੋ ਨੌਰਦਰਨ ਅਲਾਇੰਸ ਵਿੱਚ ਕੁਝ ਤੇ ਅਫਗਾਨੀ ਸੀ ਤੇ ਕੁਝ ਉਹਨਾਂ ਦੇ ਵਿੱਚ ਤਜੀਕ ਤੇ ਤੁਰਕਮਾਨ ਤੇ ਉਜ਼ਬੇਕ ਤੇ ਕਜ਼ਾਖ ਤੇ ਹਜ਼ਾਰਾ ਇਹਨਾਂ ਜਿਹੜੀਆਂ ਕੌਮਾਂ ਨੇ ਇਹਨਾਂ ਦੇ ਜਿਹੜੇ ਫਾਈਟਰ ਉੱਥੇ ਰਹਿੰਦੇ ਸੀ ਨੌਰਦਰਨ ਅਲਾਇੰਸ ਦਾ ਕੋਈ 10% ਅਫਗਾਨਿਸਤਾਨ ਦਾ ਹਿੱਸਾ ਹਿੱਸਾ ਸੀ ਜਿੱਥੇ ਕਿ ਤਾਲਿਬਾਨ ਦਾ ਬੋਲਬਾਲਾ ਨਹੀਂ ਸੀ ਉੱਥੇ ਅਹਿਮਦ ਸ਼ਾਹ ਮਸੂਦ ਦੀ ਹਕੂਮਤ ਸੀ ਤੇ ਅਹਿਮਦ ਸ਼ਾਹ ਮਸੂਦ ਜਿਹੜਾ ਉਹ ਬਾਕੀਆਂ ਲੀਡਰਾਂ ਨਾਲੋਂ ਚੰਗਾ ਸੀ ਇੰਡੀਆ ਨੇ ਉਹਨਾਂ ਨੂੰ ਕਿਹਾ ਸੀ ਕਿ ਸਾਡੇ ਨਾਲ ਇਹਨਾਂ ਦੀ ਕੋਪਰੇਸ਼ਨ ਹੈ ਅਸੀਂ ਇਹਨਾਂ ਦੀ ਹੈਲਪ ਵੀ ਕਰਦੇ ਰਹੇ ਹਾਂ ਇਹਨਾਂ ਬੰਦਿਆਂ ਨੇ ਤਾਲਿਬਾਨ ਨੂੰ ਸਾਰੇ ਅਫਗਾਨਿਸਤਾਨ ਦੇ ਉੱਤੇ ਕਾਬਿਜ ਨਹੀਂ ਹੋਣ ਦਿੱਤਾ ਇਸ ਕਰਕੇ ਤੁਸੀਂ ਇਹਨਾਂ ਦੀ ਹੈਲਪ ਲਓ ਇਹਨਾਂ ਦੀ ਮਾਰਫਤ ਤੁਸੀਂ ਅੱਗੇ ਵਧੋ ਤੇ ਬਾਕੀ ਜਿਹੜੇ ਜਿਹੜੇ ਬੰਦੇ ਅਫਗਾਨ ਰਲਦੇ ਜਾਂਦੇ ਆ ਉਹਨਾਂ ਨੂੰ ਨਾਲ ਅਸਿਮੀਲੇਟ ਕਰਦੇ ਜਾਓ ਅੱਛਾ ਉਹ ਅਮਰੀਕਾ ਨੇ ਸ਼ੁਰੂ ਵਿੱਚ ਇਸ ਤਰ੍ਹਾਂ ਵਾਜਪਾਈ ਸਾਹਿਬ ਨੇ ਕਿਹਾ ਸੀ ਉਸ ਦੇ ਉੱਤੇ ਖੁੱਲ ਚੜਾਏ ਤੇ ਨੌਰਦਰਨ ਅਲਾਇੰਸ ਦੀ ਮਦਦ ਲਈ ਤੇ ਜਿਹੜੇ ਇਹਨਾਂ ਦੇ ਹਵਾਈ ਹਮਲੇ ਵੀ ਹੋਏ ਉਹ ਵੀ ਤਜਿਕਿਸਤਾਨ ਵੱਲੋਂ ਇਹਨਾਂ ਨੇ ਕਾਬਿਲ ਦੇ ਉੱਤੇ ਕੀਤੀ ਅਮਰੀਕਨਾਂ ਦਾ ਇਹ ਹੈ ਕਿ ਇਹਨਾਂ ਦੇ ਕੋਲ ਫਾਇਰ ਪਾਵਰ ਦੁਨੀਆਂ 'ਚ ਸਭ ਤੋਂ ਜ਼ਿਆਦਾ ਔਰ ਐਕੂਰੇਟ ਆ ਜਿੱਥੇ ਨਿਸ਼ਾਨਾ ਲਾਉਣਾ ਚਾਹੁੰਦੇ ਉੱਥੇ ਨਿਸ਼ਾਨਾ ਲੱਗਦਾ ਜਿੱਥੇ ਨਾ ਨਿਸ਼ਾਨਾ ਲਾਉਣ ਉੱਥੇ ਨਿਸ਼ਾਨਾ ਨਹੀਂ ਲੱਗਦਾ ਠੀਕ ਤੇ ਉਹਨਾਂ ਦਿਨਾਂ ਵਿੱਚ ਜਦੋਂ ਬੰਬਾਰਡਮੈਂਟ ਹੋਈ ਕਿਸਮ ਦੀ ਕਾਰਪਟ ਬੰਬਿੰਗ ਹੋ ਗਈ ਕੁਛ ਏਰੀਏ ਦੇ ਵਿੱਚ ਤਾਲਿਬਾਨ ਜਿਹੜੇ ਆ ਇਹ ਕਹਿਣ ਨੂੰ ਤਾਂ ਸ਼ੇਰ ਨੇ ਲੇਕਿਨ ਵਿੱਚੋਂ ਗਿੱਦੜਪੁਣਾ ਵੀ ਵਿਖਾ ਜਾਂਦੇ ਆ ਇਹਨਾਂ ਲੋਕਾਂ ਨੇ ਤਾਲਿਬਾਨ ਨੇ ਸ਼ੇਰਪੁਣਾ ਆਪਣਾ ਛੱਡ ਕੇ ਤੇ ਗਿੱਦੜਪੁਣਾ ਆਪਣਾ ਅਪਣਾ ਕੇ ਸਾਰੇ ਕਾਬਲ ਛੱਡ ਕੇ ਭੱਜ ਗਏ ਕਈ ਘੰਟਿਆਂ ਤੱਕ ਕਈ ਦਿਨਾਂ ਤੱਕ ਉਹ ਕਾਬਲ ਤੋਂ ਭੱਜੇ ਸੀ ਲੇਕਿਨ ਅਮਰੀਕਾ ਨੂੰ ਇਸ ਚੀਜ਼ ਦਾ ਇਲਮ ਨਹੀਂ ਸੀ ਕਿ ਇਹ ਬੰਦੇ ਕਾਬਲ ਛੱਡ ਕੇ ਭੱਜ ਚੁੱਕੇ ਨੇ ਫਿਰ ਉਹਨਾਂ ਨੌਰਦਰਨ ਅਲਾਇੰਸ ਨੂੰ ਕਿਹਾ ਕਿ ਤੁਸੀਂ ਜਾ ਕੇ ਕਾਬਲ ਦੇਖੋ ਕਿ ਤਾਲਿਬਾਨ ਕਿੱਥੇ ਕਿੱਥੇ ਬੈਠੇ ਆ ਅਸੀਂ ਉਹਨਾਂ ਦੀ ਬੰਬਿੰਗ ਕਰੀਏ ਉਹ ਜਦੋਂ
गए काबुल वो चले साइकिलों के उत्ते गए उन्होंने उत्ते माड़े मोटिया गन्ना गुना सी इदा दिया उन्होंने जड़िया रशिया दिखाई सन या चाइना दलिया सी वो जदों गए तो उन्होंने देखा तालिबान तो बिलकुल उड पुट गए कोई नामो निशान नहीं बजा सिर्फ अफगानिस्तान की जी लाभ आई थी उन्होंने अकूलियत खरीदे उन्होंने कहा अमरीकना कि तुम आयो तालिबान इतों भर चुके ने काबुल के उत्ते कब्जा करो फिर उस तो बाद अमरीकन जाके दो तीन दिन बाद उत्थे पहुंचे तो जाके उन्होंने सिविल निजाम शुरू किया अमरीका के जान का एक फायदा यह हो गया कि काबुल के लोगों तीन वक्त की रोटी मिलनी शुरू होगी चंगा नाश्ता चंगा दोपहर का खाना वा चंगा रात का खाना वा स्कूलों के बच्चे पढ़न लग पाए लड़कियां भी स्कूलों च पढ़न लग पी लोगों की जिंदगी जी किस्म की मामूल से आ गई उदो उन्होंने दिनों काबुल एक ट्रेंड चलिया पश्तों से दरी उन्होंने अपनी दो जबाना ने लेकिन उन्होंने उन्होंने जबाना दोवों के उत्ती तरजीह दे के अंग्रेजी को सीखने की कोशिश की इस तरह उन्होंने फ्रेंच तो जर्मन सीखने की कोशिश की सिविलाइज वर्ल्ड बन सकी दुनिया का उन्होंने पता लगा दुनिया बारे उन्होंने पढ़िया दुनिया दिन ब्रॉडकास्टा उन्होंने आने लग पी वॉइस ऑफ अमेरिका ने स्पेशल ब्रॉडकास्ट अफगानिस्तान वास्ते दरी विच ते पश्तों विच करनी शुरू की इंडिया ने भी दरी दे विच सर्विस शुरू कर दी जिहड़ी कि अफगानिस्तान पहुंच गई थी काबुल के लोग बाई एंड लार्ज हिंदुस्तान नूं लाइक करदे सन क्योंकि वह समझते थे कि यह साडा नुकसान नहीं करते भावें तलाक करन जोगे ये अजे नहीं लेकिन वह जो 20 साल अमरीका इतने रहा उन्होंने दिनों में भारत ने उन्होंने माली हेल्प भी बहुत की इस तरीके ईरान के हद तो लैके अफगानिस्तान के मजारे शरीफ के काबुल तक भारत ने सड़कों का जाल बिछाया लोगों का पैंडा सौखा हो गया काबुल तो मजारे शरीफ जाना सौखा हो गया ईरान तो मजारे शरीफ जाना सौखा हो गया कंधार जाना सौखा हो गया तो भारत ने उसे सड़क बनाई एक भारत ने उसे स्कूल खोले स्कूल बनाए उन्होंने संसद का भवन बनाया उन्होंने राष्ट्रपति निवास बनाया भारत ने काफी हद तक उन्होंने हेल्प की बिजली घर उन्होंने बनाए उन्होंने दरिया सी जेडे तकरीबन बहुता साल सुके रहते थे साल मंगते थी उन्होंने दरियावान बन के इतने झीलां बनाई उन्होंने हाइड्रोइलैक्ट्रिक प्रोजेक्ट बनाए जिदे अफगानिया पहली बार ही पता लगा कि बिजली नई चीज होंगी है बच्चे बिजली बिगाड़ के पढ़ते रहे उधरों अमरीका ने हौली हौली अफगानिस्तान हर जगह के कब्जा करना शुरू कर दिता सब तो पहला कब्जा काबुल के उत्ते किया उस तो बाद जलालाबाद पोस्ट पाकिस्तान के बॉर्डर के नेड़े अमरीका की आवाजाही ज्यादा पेशावर तो जलालाबाद तो काबुल की होंगी थी उसकी और सड़क जोड़ी है अमरीका ने बैठर मेनटेन की बाकी कंधार के भी अमरीका ने बेस बनाया 11 हवाई बेस कंटूनमेंटा अमरीका ने अफगानिस्तान बनाई अपन स्पेसीफिकेशन के मुताबिक बड़िया खुदिया डिगिया दरख्त बच्चे लाए एजुकेशन का प्रबंध किया स्कूल कॉलेज खोले सो अमरीका ने भी कुछ हद तक उन्होंने सिविलाइज करने की कोशिश की लेकिन अमरीका एक नुक्स है कि वह जिथे तक तो हथियार की गल है हथियार मिरेकल कर सकते हैं वो जिथे दुश्मन बैठा उन्होंने उतों
मार सकते हैं। इस तरह के फॉर एग्जाम्पल मुला उमर जिसे को सारा अफगानिस्तान थर थर कंपता थी गिरा के तालिबान का लीडर थी उन्होंने कोई मार नहीं सकता। अमरीका ने जो ओरी पुख्ता नॉलेज थी कि इस जगह भी दबिया होया अमरीका ने ड्रोन ना उसे बम मार के सिर्फ मुला उमर साथियों मारिया और कोई जानी नुकसान माली नुकसान नहीं होया। तो अमरीका की वेपनरी स्ट्रांग है। इसे तरह ही उसामा बिन लादन बारे पाकिस्तान ने अमरीका ने काफी हद तक मेरे विच रखा। उन्होंने ये किया कि जी अफगानिस्तान के विच उसामा बिन लादन होंगा ये सानू उहदी एग्जैक्ट लोकेशन का नहीं पता भावें पता उन्होंने सारा कुछ सी बिल्कुल रहिंदा वो पाकिस्तान च सी मोस्टली पाकिस्तान च रहिंदा सी कि उन्होंने एबटा ब्लास्ट की बड़ी पुरानी अंग्रेजों की बन गई कंटोनमेंट है उस कंटोनमेंट के बिल्कुल अधे मील दूर पूरा पैलेशियल हाउस बनया होया सी लेकिन अमरीका ने उन्होंने नेरे च रखिया फिर लोग तुम पैसे लेके इंफॉर्मेशन भी दे देंगे अमरीका ने या खुफिया एजेंसिया ने लोगों ने पुख्ता खबर दी कि आ जे जगह जिथे उसामा बिन लादन लुकया होया अपनी अठ नौ जवानियों के नाल उठे वो रहा अमरीका ने उठे दो हेलीकाप्टर भेजे एक तो दुर्घटनाग्रस्त हो गया दूजा छत जो उतर गया उतो फौजिया ने थले जाके उसामा बिन लादन ने लिया ओनू मारिया ओदिया तारिया ने टिकने टचिंग किया मार के ओरी डेड बॉडी ने हेलीकाप्टर चढ़ा के अफगानिस्तान लै के गए उतो ओनू हवाई जहाज राही समुद्र तक लै के गए ये नहीं दसिया कि एग्जैक्ट कहीं लोकेशन दिन मारिया बिलकुल सुकया गया लेकिन ओनू समुद्र के दफन किया। तो इस तरह के अमरीकन कर लेंगे जे उन्होंने पता हो बंदा कितने दुखिया होया। हम दूजी गल ये अमरीका के जो आम जन बंदा आदमी ने जिस तरह वाइट कम्यूनिटी आम है उन्होंने पेशेंस बड़ी थोड़ी है वो साल दो साल से कट लेंगे ने जे कोई बहुत लंबे अरसे वास्ते उन्होंने बच्चा बहर किसी मेहनत गया हो तड़पते ने मछी वागू जिम्मे जल दिन मछली नित दिन बिजली मछली वागू तड़पते सा बच्चा घर छेती तो छेती आ गई जरा इन्हों का राष्ट्रपति डोनाल्ड ट्रंप से किस्म का अमरीका का राष्ट्रपति नहीं सी बल्कि अमरीका की जी सफेद नस्ल है सफेद फार्म कौम उसका ही वो राष्ट्रपति सी उन्होंने भी वह खैर ख्वाह सी उन्होंने सात साल कुछ करता सी उस आदमी ने जिस वे उन्हें पता लगा कि जेडे सफेद फार्म लोग चाहते ने कि असी बच्चिया अपने अपने घर लै लीए अफगानिस्तान चो कद लीए वो एक जाहिर देश है उन्हें यह महसूस किया कि यह जिनी जल्दी इन्होंने कट लिया जाए लेकिन ओदा डिसीजन जरा एक काली चलिया हुआ डिसीजन ओदा जरा भाव लिया गया जो मतलब तालिबान ने कटिया वो यह कि अमरीका हम कमजोरी दिखा गया अमरीका भजन तैयार आ हूं तैयार हो जाओ उन्होंने पिंड जाके अपना इंश्योरेंस बनाना शुरू किया वार लाओ के नाल गल बातचीत की सारा लड़ी होना अभी तुम कुछ नहीं कहते सू हथियार जो कोई हैगी उन्होंने अपने आप न टाइम से एक साल का टाइम जो उन्होंने शासन मुकया तालिबान ने अपने तगड़े कर लिया एक किस्म की अमरीका ने चेतावनी भी देती छेती निकलो तो जो बाइडन वैसे तो डिसीजन तो डोनाल्ड ट्रंप का सी जो इन्होंने इंप्लीमेंट किया लेकिन हूँ सारी गाल जी वो
ਸਪੋਰਟ ਬਾਈਡਨ ਦੇ ਤੋਂ ਦਿੱਤੀ ਹੈ। ਹੁਣ ਲੋਕਾਂ ਨੂੰ ਇਹ ਆ ਕਿ ਜਿੰਨੀ ਮੈਸ਼ ਮੈਨੇਜਮੈਂਟ ਵਿਦਰਾਲ ਚ ਹੋ ਰਹੀ ਹੈ ਇਹ ਸਾਰੀ ਦਾ ਰਿਸਪੋਂਸੀਬਲ ਜੋ ਬਾਈਡਨ ਹੈ। ਠੀਕ ਹੈ ਕਿਉਂਕਿ ਉਹ ਸਮੇਂ ਦਾ ਰਾਸ਼ਟਰਪਤੀ ਆ, ਉਹਦੇ ਬਲੇਮ ਇਸ ਦੇ ਉੱਤੇ ਲੱਗਣਾ ਲੱਗਣਾ। ਲੇਕਿਨ ਜਿਸ ਬੰਦੇ ਨੇ ਕਮਜ਼ੋਰੀ ਦਿਖਾ ਕੇ ਪਹਿਲਾਂ ਨਮਸਕਾਰ ਕੀਤਾ ਸੀ ਇੰਨੀ ਤਰੀਕ ਤੱਕ ਨਿਕਲ ਜਾਣਾ ਅਫਗਾਨਿਸਤਾਨ ਦੇ ਵਿੱਚੋਂ ਕਸੂਰ ਤਾਂ ਉਹਦਾ ਮੈਂ, ਕਿਉਂਕਿ ਥੋੜ੍ਹਾ ਜਿਹਾ ਖੇਮੀ ਨਾਲ ਸੋਚਣ ਵਾਲਾ ਬੰਦਾ ਮੈਂ ਇਹ ਸੋਚਦਾ ਕਿ ਇਹਦਾ ਵੱਡਾ ਕਸੂਰ ਵਾਲਾ ਡੋਨਲਡ ਟਰੰਪ ਹੈ, ਇਹ ਜੋ ਬਾਈਡਨ ਨਹੀਂ। ਲੇਕਿਨ ਨਜ਼ਲਾ ਜਿਹੜਾ ਉਹ ਸਾਰਾ ਜੋ ਬਾਈਡਨ ਦੇ ਉੱਤੇ ਦੇਖ ਰਿਹਾ। ਜੋ ਬਾਈਡਨ ਵੀ ਉਸ ਕੌਮ ਨੂੰ ਜਿਹੜੀ ਮੈਜੋਰਿਟੀ ਦੇ ਨਾਲ ਇਲੈਕਟ ਹੋਇਆ ਉਹਨਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ। ਹੁਣ ਹੋਇਆ ਕਿ ਜਿਉਂ ਜਿਉਂ ਅਮਰੀਕਾ ਵਾਲੇ ਇੱਥੇ ਪੁੱਲ ਆਊਟ ਕਰਦੇ ਗਏ, ਅਮਰੀਕਾ ਦੇ ਪੁੱਲ ਆਊਟ ਕਰਨ ਦਾ ਤਰੀਕਾ ਜਿਹੜਾ ਉਹ ਬੜਾ ਗਲਤ ਹੈ। ਵੀਤਨਾਮ ਦੇ ਉੱਤੇ ਖੈਰ ਬਹੁਤ ਉਹ ਐਕਟ ਹੋਏ ਸੀ, ਉੱਥੋਂ ਨਿਕਲਣਾ ਜਿਵੇਂ ਨਿਕਲੇ ਆ ਉਸ ਦੇ ਉੱਤੇ ਮੈਂ ਬਹੁਤਾ ਕਿਰਤੀ ਕ੍ਰਾਂਤੀ ਨਹੀਂ ਕਰਦਾ। ਲੇਕਿਨ ਜਿਸ ਤਰ੍ਹਾਂ ਇਹ ਅਫਗਾਨਿਸਤਾਨ ਚੋਂ ਨਿਕਲੇ ਆ ਜਾਂ ਜਿਵੇਂ ਇਹ ਇਰਾਕ ਚੋਂ ਨਿਕਲੇ ਆ, ਉਹ ਚੀਜ਼ ਜਿਹੜੀ ਆ ਸ਼ੱਕ ਦੀ ਸੋਈ ਅਮਰੀਕਨਾਂ ਦੇ ਉੱਤੇ ਜਾਂਦੀ ਆ। ਉਹ ਇਹਨਾਂ ਦੀ ਬੁਜ਼ਦਲੀ ਦਾ ਵੀ ਅਲੰਬਰਦਾਰ ਹੈ, ਇਹਨਾਂ ਦੀ ਬਹਾਦਰੀ ਦਾ ਨਿਸ਼ਾਨ ਨਹੀਂ। ਹੁਣ ਇਹਨਾਂ ਨੇ ਜਦੋਂ ਗਏ ਆ ਜਿੱਥੇ ਜਿੱਥੇ ਬੈਠੇ ਸੀ ਰਾਤ ਨੂੰ ਸੁੱਤੇ ਆ, ਸਵੇਰੇ ਜਦੋਂ ਪਤਾ ਲੱਗਾ ਜਹਾਜ਼ ਜਾ ਰਿਹਾ ਤੇ ਦੌੜ ਲੱਗ ਗਈ ਸਾਰਿਆਂ ਦੀ, ਪਹਿਲਾਂ ਮੈਂ ਚੜ੍ਹਨਾ ਪਹਿਲਾਂ ਮੈਂ ਚੜ੍ਹਨਾ, ਤਾਂ ਕਿ ਅਖੀਰਲਾ ਜਿਹੜਾ ਜਹਾਜ਼ ਆ ਉਹਦੇ ਵਿੱਚ ਚੜ੍ਹਨ ਵਾਲਾ ਮੈਂ ਨਾ ਹੋਵਾਂ, ਤਾਂ ਕਿ ਮੇਰੇ ਤੇ ਕੋਈ ਅਟੈਕ ਨਾ ਕਰ ਦੇ ਤੇ ਮੈਂ ਪਹੁੰਚਾਂ। ਆਪਣੇ ਹਥਿਆਰ ਵੀ ਉੱਥੇ ਛੱਡਦਾ ਹੈ, ਆਪਣੀਆਂ ਵੱਡੀਆਂ ਵੱਡੀਆਂ ਮਸ਼ੀਨ ਗੰਨਾ ਵੀ ਉੱਥੇ ਛੱਡਦਾ ਹੈ। ਇਹਨਾਂ ਕੋਲ 2.75 ਇੰਚ ਦੇ ਵੱਡੇ ਗੋਲੇ ਸਨ, ਉਹਨਾਂ ਦੇ ਕੋਲ ਕੈਨਨ ਸੀ ਜਿਹੜੀਆਂ ਕਿ ਉਹ ਮੁਲਕਾਂ ਕੋਲ ਬਹੁਤ ਘੱਟ ਨੇ। ਇਸੇ ਤਰ੍ਹਾਂ 90,000 ਰਾਊਂਡ ਇਹਨਾਂ ਨੇ ਉੱਥੇ ਛੱਡਿਆਂਦੇ ਆ, ਜਿਹਦੇ ਚ ਹੁਣ ਤਾਲਿਬਾਨ ਦੇ ਹਵਾਲੇ ਹੋ ਗਏ ਆ। ਜਿੱਥੋਂ ਜਿੱਦਾਂ ਬਾਗਰਾਮ ਏਅਰਫੋਰਸ ਬੇਸ ਹੈ, ਇਹ ਦੁਨੀਆਂ ਦੇ ਸਭ ਤੋਂ ਵੱਡੇ ਏਅਰਫੋਰਸ ਬੇਸਾਂ ਵਿੱਚੋਂ ਇੱਕ ਹੈ। ਉੱਥੇ ਪਹਿਲੀ ਰਾਤ ਨੂੰ ਚੜ੍ਹ ਪੈਣ ਸੀ, ਬੱਤੀਆਂ ਜਗਦੀਆਂ ਸੀ, ਲੋਕ ਆਪਣੇ ਆਪਣੇ ਬੈਰਕਾਂ ਛਿੱਟੇ ਪਏ ਸੀ। ਅਗਲੇ ਦਿਨ ਸਵੇਰੇ ਜਿਸ ਵੇਲੇ ਇਹਨਾਂ ਨੇ ਜਾਣਾ ਸੀ ਉਸ ਵੇਲੇ ਸਾਰਿਆਂ ਦੇ ਦੌੜ ਲਾ ਕੇ ਹਥਿਆਰ ਵੀ ਉੱਥੇ ਛੱਡਿਆਂ ਦੇ, ਸਭ ਕੁਝ ਉੱਥੇ ਛੱਡਿਆ, ਹਾਂਜੀ ਚੀਪਾਂ ਜਿਹੜੀਆਂ ਸੀ ਉਹ ਵਿੱਚੋਂ ਉੱਥੇ ਛੱਡ ਆਏ ਤੇ ਉਹਨਾਂ ਨੇ ਜਿਸ ਹਾਲਤ ਵਿੱਚ ਉਹ ਛੱਡਿਆ ਇਹ ਬੜਾ ਹੀ ਬੁਜ਼ਦਲਾਨਾ ਨਜ਼ਰ ਆਉਂਦਾ। ਜਿਸ ਤੋਂ ਅਮਰੀਕਾ ਜਿਹੜਾ ਉਹ ਬੜੀ ਦੇਰ ਤੱਕ ਆਪਣਾ ਧੱਬਾ ਨਾ ਨਹੀਂ ਛੱਡੂਗਾ। ਜਰਮਨੀ ਨੇ ਸਪੈਸ਼ਲ ਆਖਿਆ ਕਿ ਅਮਰੀਕਾ ਦੇ ਉੱਤੇ ਅਸੀਂ ਅੱਗੋਂ ਤੋਂ ਨਿਰਭਰ ਨਹੀਂ ਕਰਨਾ, ਇਹ ਮੁਲਕ ਜਿਹੜਾ ਇਹਦੇ ਉੱਤੇ ਤੁਸੀਂ ਟਰਸਟ ਨਹੀਂ ਕਰ ਸਕਦੇ, ਅਸੀਂ ਅਜੇ ਸੋਚਦੇ ਹਾਂ ਕਿ ਕੋਈ ਅਜੇ ਸਮਾਂ ਨਹੀਂ ਆਇਆ ਅਸੀਂ ਨਿਕਲੀਏ। ਲੇਕਿਨ ਕਿਉਂਕਿ ਇਹਨਾਂ ਨੇ ਕਾਹਲੀ ਕੀਤੀ ਆ, ਇਹੋ ਹੀ ਸਾਨੂੰ ਲੀਡ ਕਰਦੇ ਸੀ, ਇਹੋ ਨੇਤੇ ਦੇ ਕਮਾਂਡਰ ਸਨ ਤੇ ਹੁਣ ਸਾਨੂੰ ਵੀ ਨਿਕਲਣਾ ਪੈਣਾ। ਦੇਖ ਰਿਹਾ ਕਿ ਜਿਸ ਹਾਲਤ ਵਿੱਚ ਅਸੀਂ ਨਿਕਲ ਰਹੇ ਹਾਂ ਉਹ ਇੱਕ ਬਦਨਾਮੀ ਦਾ ਬਾਇਸ ਹੈ, ਕੋਈ ਕੋਈ ਖੁਸ਼ੀ ਦਾ ਉਹ ਆਲਮ ਲੰਬਰਦਾਰ ਨਹੀਂ ਬਣਦਾ। ਸੋ ਇਸ ਤਰੀਕੇ ਨਾਲ ਅਮਰੀਕਾ ਨੇ ਜਦੋਂ ਉੱਥੋਂ ਟੁੱਕ ਡਰੋਡਾਊਨ ਕੀਤੇ ਆ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਇਹਨਾਂ ਨੇ ਸਦਰਨ ਏਰੀਏ ਜਿਹੜੇ ਸੀ ਜਿਵੇਂ ਕੰਧਾਰ ਆ, ਕੰਧਾਰ ਦੇ ਉੱਤੇ ਕਬਜ਼ਾ ਕੀਤਾ। ਹੁਣ ਇੰਡੀਆ ਨੂੰ ਇਹ ਸੀ ਕਿ ਅਮਰੀਕਾ ਇੰਨਾ ਸੌਖਾ ਇੱਥੇ ਨਹੀਂ ਨਿਕਲਦਾ, ਇੰਨੇ ਪੀਰੀਅਡ ਦੇ ਵਿੱਚ ਅਸੀਂ ਸਾਰੇ ਅਫਗਾਨਿਸਤਾਨ ਨੂੰ ਬਿਜਲੀ ਵੀ ਸਪਲਾਈ ਕਰ ਦਿਆਂਗੇ, ਸਾਰੇ ਅਫਗਾਨਿਸਤਾਨ ਨੂੰ ਸਕੂਲਾਂ ਦਾ ਵੀ ਨਿਜ਼ਾਮ ਦੇ ਦਿਆਂਗੇ, ਸਾਰੇ ਅਫਗਾਨਿਸਤਾਨ ਨੂੰ ਸੜਕਾਂ ਨਾਲ ਵੀ ਜੋੜ ਦਿਆਂਗੇ। ਲੇਕਿਨ ਉਹ ਭਾਰਤ ਦਾ ਜਿਹੜਾ ਮਨਸੂਬਾ ਵਿੱਚ ਦਾ ਵਿਅਕਤੀ ਰਹਿ ਗਿਆ,
इस तरह होर कंट्रिया ने जिस तरह के जापान है उन्होंने ह्यूमैनिटेरियन एड का पूरा प्रबंध किया होया उन्होंने प्रोग्राम भी धरे के धरे रहे हैं। अफगानिस्तान के लोग जो जिस तरह काबुल के लोग ने काबुल आबादी जिस वे अमरीकन आए आने को 15-20 लाख के करीब आबादी थी। इस वे काबुल की आबादी 7 लाख है क्योंकि लोग सेफ समझे थे अपने आप वो काबुल सैटल होना पसंद करते थे। वो लोग जो सिविलाइज हो गए जो पढ़ लिख गए आ जिन्होंने दुनिया का पता लग चुका उन्होंने बहुत प्रोह होया अमरीका का जो इतना लिया यह बहुत माड़ी हरकत हुई है। ये कि सैकड़े हमीज इन्होंने उन्होंने दे दिखा तालिबान ने दिखा तो नहीं पर जी सच दिखा भी गई क्योंकि जो होर कोई क्लेम करने वाला ही नहीं गया जी इन्होंने फौज बनाई है ओरे भी ऐसी गल से है अमरीकन ने बहादुरी की भावना उन्होंने इनकलकेट नहीं की उन्होंने बंद दसिया ने कि साड़ी वैपन की इन्नी जबरदस्त है कि जे थोड़े से पहला अटैक कोई करने की कोशिश करेगा जो अखा चंदे आ गए हो गए इन्नी जबरदस्त फायरिंग कर सकते हो। लोगों जो फौजी थी उन्होंने ट्रेनिंग भी प्रॉपर नहीं की गई ओरे कुछ हद तक कसूर प्राइवेट सैक्टर ट्रेनरा का जिन्होंने कि अफगानिस्तान की आर्मी ने ट्रेन किया अफगानिस्तान के जो पायलट ने उन्होंने हर एक अमरीकन प्लेन जरा उड़ाने की तरबियत दी लेकिन उन्होंने ये हौसला नहीं दिता कि तुम इन्हों जहाजा बैठ के इन्होंने असला भर के इन्होंने बंबारमेंट कर सकते हो जिथे जिथे तालिबान एडवांस करते उन्होंने डिस्ट्रॉय कर सकते हो इन्होंने को ड्रेन कैपेबिलिटी भी सी सारिया फैसिलिटी सी लेकिन सारा कुछ क्योंकि ट्रेनिंग भी प्रॉपर नहीं की करप्शन बहुत ज्यादा अमरीकन आर्मी च भी सी अमरीकन एयरफोर्स जी बिल्ड कर रहे थे ओरे भी सी हूँ देखो कि कई तो पायलट जो अमरीकन जहाजा सवार होके उजबेकिस्तान लैंड कर लिया एक हवाई जहाज जरा लैंड करने पहला फायरिंग की उजबेकिस्तान दोर्स ने क्योंकि अपने प्रॉपरली आइडेंटिफाई नहीं कर सकिया जहाज जरा दुर्घटनाग्रस्त हो गया लेकिन पायलट बेल आउट करके बच गया लेकिन इस तरह के सैकड़े पायलट जो नेबरिंग कंट्री तजिकिस्तान कजाखस्तान उजबेकिस्तान तुर्कमानिस्तान उन्होंने चौकी जाके बस गए हैं जेडे कोई थोड़े बहुत रहे हैं उन्होंने तालिबाना ने जुटी फेर के अपने नाल खड़े कर लेना ये हम पायलट जी बनो जिड़ी के एयरफोर्स कभी पायलट कभी भी तालिबान अपने नसीबा च नहीं सी समझदा वो एयरफोर्स तालिबान नू अमरीका ने सप्लाई कर दिती भावे सीधे तौर से नहीं सीधे तौर से इसे तरह का आलम इलाक होया कि इराक दे विच जिहड़े अमरीकन गए आ इन्हां नू फिर अगेन पाकिस्तान ने गाइड किया कि तुसीं शिया दी बजाए तुसीं सुनिया नू आर्म करो इन्हां दे जिहड़े वैपन छड के आए उत्थे इन्हां ने शिया दी बजाए सुनिया नू दित्ते हुण जिस कंट्री दी मेजोरिटी पापूलेशन शिया ही है 60% तों वध पापूलेशन है उन्हों का ही राष्ट्रपति आ उन्हों का ही प्रधानमंत्री आ उन्हों की मिनिस्ट्री आ उन्हों के खिलाफ इन्होंने सुनिया जो टेरोरिस्ट से उन्होंने अपनी मोस्ट सोफिस्टिकेटेड गन्ना वेपनरी ये सारा कुछ सप्लाई किया। नतीजा यह होया कि उत्थे खाना जंगी शुरू हो गई
ਰੋਜ਼ ਟੈਰਰਿਜ਼ਮ ਹੁੰਦੀ ਆ, ਕਦੀ ਬਸਰੇ ਹੋ ਜਾਂਦੀ ਆ, ਕਦੀ ਬਰਦਾਦ ਹੋ ਜਾਂਦੀ ਆ, ਕਦੀ ਕਿਤੇ ਹੋ ਜਾਂਦੀ ਆ। ਜਿਹੜਾ ਇਰਾਕ ਹੈ ਸਦਾਮ ਹੁਸੈਨ ਨੂੰ ਕਿਸਾਨ ਮਾਰ ਦਿੱਤਾ, ਲੇਕਿਨ ਜਿਹਨਾਂ ਕਾਰਨਾਂ ਦੇ ਨਾਲ ਸਦਾਮ ਹੁਸੈਨ ਦੇ ਉੱਤੇ ਹਮਲਾ ਕੀਤਾ ਸੀ, ਇਹ ਕਾਰਨ ਤੁਹਾਡੇ ਗਲਤ ਸਾਬਤ ਹੋਏ। ਤੁਸੀਂ ਕਹਿੰਦੇ ਸੋ ਮੇਰੇ ਕੋਲ ਵੈਪਨ ਜੋ ਮਾਸ ਡਿਸਟ੍ਰਕਸ਼ਨ ਹੈ, ਉਹ ਕਹਿੰਦਾ ਮੇਰੇ ਕੋਲ ਨਹੀਂ, ਉਹ ਕਹਿੰਦਾ ਨਾ ਮੈਂ ਬਣਾਏ ਨਾ ਮੈਂ ਬਣਾਉਣੇ ਨਾ ਮੇਰੀ ਇੰਟੈਂਸ਼ਨ ਹੈ। ਲੇਕਿਨ ਉਹ ਤਬਦੀਲ ਨਾ ਕੀਤਾ, ਉਹਨੂੰ ਮਾਰ ਦਿੱਤਾ। ਉਹਦੇ ਮਰਨ ਤੋਂ ਬਾਅਦ ਹੁਣ ਸਟਰੋਂਗ ਲੀਡਰਸ਼ਿਪ ਇਰਾਕ ਦੇ ਵਿੱਚ ਨਹੀਂ ਕੋਈ ਨਹੀਂ। ਹੁਣ ਜਿਹੜੇ ਲੀਡਰ ਨੇ ਉਹ ਹੈਗੇ ਨੇ ਸੀ ਆਈ, ਉਹਨਾਂ ਦੀ ਮੈਜੋਰਟੀ ਹੈ ਕੰਟਰੀ ਦੇ ਵਿੱਚ, ਲੇਕਿਨ ਆਰਮ ਦੇ ਕਮਿਊਨੀਸ਼ਨ ਦੇ ਤੌਰ ਤੇ ਸੁੰਨੀ ਟੈਰੋਰਿਸਟ ਜਿਹੜੇ ਨੇ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਹਸਲਾ, ਅਤੇ ਜਿਹੜੇ ਸੀ ਆਈ ਸੀ ਨੇ ਉਹਨਾਂ ਕੋਲ ਘਟਿਆ। ਉਸ ਕੰਟਰੀ ਨੇ ਪਤਾ ਨਹੀਂ ਕਿੰਨੇ ਸਾਲਾਂ ਦੇ ਵਾਸਤੇ ਅਜੇ ਖਾਨਾ ਜੰਗੀ ਦੇ ਵਿੱਚ ਗ੍ਰਸਤ ਕਰ ਦਿੱਤਾ। ਇਹ ਅਮਰੀਕਾ ਦੀ ਫੇਲਡ ਪਾਲਿਸੀ ਆ, ਇਹੋ ਪਾਲਿਸੀ ਇਹਨਾਂ ਨੇ ਅਫਗਾਨਿਸਤਾਨ ਚ ਕੀਤੀ ਆ। ਜੇ ਇਹ ਨਾਰਦਰਨ ਅਲਾਇੰਸ ਨੂੰ ਪ੍ਰੋਪਰਲੀ ਬਿਲਡ ਕਰਦੇ, ਜਿਹੜਾ ਬਾਗਰਮ ਏਅਰਪੋਰਟ ਬੇਸ ਹੈ ਉਹ ਏਅਰਫੋਰਸ ਬੇਸ, ਉਹ ਬਿਲਕੁਲ ਨਾਰਦਰਨ ਅਲਾਇੰਸ ਦੇ ਨੇੜੇ ਆ, ਉਹ ਬੇਸ ਉਹਨਾਂ ਨੂੰ ਦੇ ਦਿੰਦੇ। ਉਹਨਾਂ ਦੇ ਫਾਈਟਰ ਪਲੇਨ ਚਲਾਉਣ ਵਾਲੇ ਉੱਥੇ ਬੇਸ ਹੁੰਦੇ। ਤੇ ਅੱਜ ਜਿਹੜੀ ਲਾਈਟਨਿੰਗ ਸਕਸੈਸ ਹੋਈ ਆ ਤਾਲਿਬਾਨ ਦੀ, ਇਹ ਨਾ ਹੁੰਦੀ। ਹੁਣ ਇਹ ਹੁਣ ਹਾਲਤ ਹੋ ਗਈ ਆ, ਕਈ ਸਾਡੇ ਲੋਕ ਜਿਹੜੇ ਆ, ਕਈ ਤਾਂ 2-3 ਹਜ਼ਾਰ ਤਕਰੀਬਨ ਇੰਡੀਅਨ ਤਾਂ ਨਹੀਂ ਕਹਿ ਸਕਦੇ, ਅਫਗਾਨ ਸਿੱਖ ਅਤੇ ਹਿੰਦੂ ਉੱਥੇ ਬਚ ਗਏ ਸੀ, ਕਿਉਂਕਿ ਬਾਕੀ ਦੇ ਸਾਰਿਆਂ ਨੂੰ ਯੂਰਪ ਨੇ, ਅਮਰੀਕਾ ਨੇ, ਕਨੇਡਾ ਨੇ, ਆਸਟ੍ਰੇਲੀਆ ਨੇ ਅਬਜ਼ਰਵ ਕਰ ਲਿਆ। ਇੰਗਲੈਂਡ ਦੇ ਵਿੱਚ ਤੁਸੀਂ ਅੱਜ ਸਾਊਥ ਹਾਲ ਚ ਜਾਓ, ਉੱਥੇ ਤੁਹਾਨੂੰ ਅਫਗਾਨ ਸਿੱਖਾਂ ਦਾ ਬਹੁਤ ਵੱਡਾ ਸ਼ੋਪਿੰਗ ਸੈਂਟਰ ਮਿਲੂਗਾ, ਜਿੱਥੇ ਕਿ ਸਾਰੀਆਂ ਦੁਕਾਨਾਂ ਇਹਨਾਂ ਦੀਆਂ ਬੜਾ ਵਧੀਆ ਚੱਲ ਰਿਹਾ ਨੇ। ਇਸੇ ਤਰ੍ਹਾਂ ਜਰਮਨੀ, ਫਰਾਂਸ, ਹੋਰ ਕੰਟਰੀਆਂ ਚ, ਕਨੇਡਾ ਚ ਮੇਰਾ ਖਿਆਲ ਹੈ ਕਸਟਮਰਾਂ ਦੀ ਕਾਫੀ ਸੈਟਲਮੈਂਟ ਹੋਏਗੀ। ਤੇ ਸੋ ਹੌਲੀ ਹੌਲੀ ਕਰਕੇ 3 ਲੱਖ ਦੇ ਕਰੀਬ ਇੱਕ ਟਾਈਮ ਦੇ ਉੱਤੇ ਸਿੱਖ ਤੇ ਹਿੰਦੂ ਅਫਗਾਨਿਸਤਾਨ ਦੇ ਵਿੱਚ ਰਹਿੰਦੇ ਸੀ, ਜਿਹਦੇ ਕਿ ਬੜੇ ਖੁਸ਼ਹਾਲ ਸੀ। ਉਹਨਾਂ ਵਿੱਚੋਂ ਕਈ ਜੂਲਰ ਸੀ, ਕਈ ਵਿੱਚੋਂ ਐਜੂਕੇਸ਼ਨਿਸਟ ਸੀ, ਕਈ ਕੁਝ ਸੀ। ਉਹ ਜਿਹੜੇ ਸਾਰੇ ਸੀ ਉਹ ਹੌਲੀ ਹੌਲੀ ਕੁਝ ਤਾਂ ਰਸ਼ੀਆ ਦੇ ਇਨਫਲੂਐਂਸ ਨਾਲ ਨਿਕਲ ਗਏ, ਕੁਝ ਅਮਰੀਕਾ ਦੇ ਜਿੰਨਾ ਚਿਰ ਜ਼ੋਰ ਸੀ ਉਹਨਾਂ ਦੇ ਇਨਫਲੂਐਂਸ ਨਾਲ ਨਿਕਲ ਗਿਆ, ਕੁਝ ਭਾਰਤ ਆ ਗਿਆ। ਇਸ ਵੇਲੇ ਦਿੱਲੀ ਦੇ ਵਿੱਚ 50,000 ਤੋਂ ਲੈ ਕੇ 1 ਲੱਖ ਤੱਕ ਅਫਗਾਨ ਪਾਪੂਲੇਸ਼ਨ ਰਹਿ ਰਹੀ ਆ। ਉਹਦੇ ਭਾਵੇਂ ਬੜੀ ਗੁਰਬਤ ਦੀ ਹਾਲਤ ਵਿੱਚ ਨੇ, ਲੇਕਿਨ ਇਹ ਆ ਕਿ ਉਹ ਸੇਫ ਜ਼ਰੂਰੀ ਨੇ। ਉਹ ਆਪਣੇ ਦਿਨ ਵਾਰ ਬੜੇ ਵਧੀਆ ਮਨਾਉਂਦੇ ਨੇ, ਦਿੱਲੀ ਦੇ ਗੁਰਦੁਆਰਿਆਂ ਦੇ ਵਿੱਚ ਉਹਨਾਂ ਨਾਲ ਕੂਟਲਿਕ ਕੀਤਾ ਜਾਂਦਾ। ਇਸੇ ਤਰ੍ਹਾਂ ਅੰਮ੍ਰਿਤਸਰ ਵਿੱਚ ਵੀ ਇਹਨਾਂ ਦੀ ਕਮਿਊਨਿਟੀ ਹੈ। ਤੇ ਹੁਣ ਜਿਹੜੇ ਲਾਸਟ ਬੱਚੇ ਸੀ ਕੋਈ 300-350 ਸਿੱਖ ਤੇ ਹਿੰਦੂ, ਉਹ ਜਿਹੜੇ ਕਾਬਲ ਦਾ ਸਭ ਤੋਂ ਵੱਡਾ ਗੁਰਦੁਆਰਾ, ਉਹਦੇ ਵਿੱਚ ਉਹਨਾਂ ਨੇ ਸ਼ਰਨ ਲਈ ਸੀ। ਬਾਥਰੂਮ ਬੜੇ ਥੋੜੇ ਸੀ, ਲੇਕਿਨ 300-350 ਬੰਦਾ ਉਹਨਾਂ ਨੂੰ ਯੂਜ ਕਰਦਾ ਸੀ। ਕੰਡੀਸ਼ਨਾਂ ਬਿਲਕੁਲ ਮਾੜੀਆਂ ਸਨ, ਲੇਕਿਨ ਫੇਰ ਵੀ ਉੱਥੇ ਸੁਰੱਖਿਅਤ ਸਨ। ਹੌਲੀ ਹੌਲੀ ਮੇਰਾ ਖਿਆਲ ਹੈ ਕਿ ਇੰਡੀਆ ਨੇ ਤਕਰੀਬਨ ਸਾਰੇ ਇਵੈਕੂਲੇਟ ਉੱਥੋਂ ਕਰ ਲਏ ਨੇ। ਤੇ ਉਹਨਾਂ ਦੇ ਵਿੱਚ 2 ਲਾਅ ਮੇਕਰ ਵੀ ਸਨ, ਇੱਕ ਤਾਂ ਸਰਦਾਰ ਸੀ ਨਰਿੰਦਰ ਸਿੰਘ, ਜਿਹੜਾ ਕਿ ਉਹਨਾਂ ਦੀ ਸੰਸਦ ਦਾ ਮੈਂਬਰ ਸੀ, ਤੇ ਦੂਜੀ ਇੱਕ ਲੇਡੀ ਸੀ, ਉਹਦਾ ਨਾਂ ਸੀ ਅਨਾਰਕਲੀ ਕੌਰ, ਤੇ ਉਹ ਜਿਹੜੀ ਆ ਉਹ ਅਪਰ ਹਾਊਸ ਦੀ ਮੈਂਬਰ ਸੀ। ਸੋ ਅਨਾਰਕਲੀ ਕੌਰ ਨੂੰ ਥ੍ਰੈਟ ਜ਼ਿਆਦਾ ਸੀ, ਔਰਤ ਸੀ, ਖੂਬਸੂਰਤ ਸੀ, ਤੇ ਉਹਦੇ ਉੱਤੇ ਤਕਰੀਬਨ ਬਹੁਤ ਸਾਰੇ ਤਾਲਿਬਾਨਾਂ ਦੀ ਅੱਖ ਵੀ ਹੋਊਗੀ। ਭਾਰਤ ਨੇ ਉਹਨੂੰ ਰਿਮੂਵ ਕਰ ਲਿਆ, ਇਸੇ ਤਰ੍ਹਾਂ ਉਹਨੂੰ ਸੁਧਾਰ ਨੂੰ ਵੀ ਲੈਣ ਦਾ। ਤੇ ਹੁਣ ਇਹ ਆ ਕਿ ਤਕਰੀਬਨ ਦੇਖਿਆ ਜਾਵੇ
ਕਾਬਲ ਦੇ ਵਿਚ ਸਿੱਖ ਤੇ ਹਿੰਦੂ ਜਿਹੜੇ ਆ ਉਹ ਤਕਰੀਬਨ ਸਾਰੇ ਚੁੱਕੇ ਜਾ ਚੁੱਕੇ ਆ। ਜਿਹੜੇ ਕੋਈ ਮਾੜੇ ਮੋਟੇ ਬਚਣਗੇ ਉਹ ਜਾਂ ਤੇ ਮੁਸਲਮਾਨ ਹੋ ਜਾਣਗੇ ਜਾਂ ਫਿਰ ਉਹ ਆਪਣੀ ਜਿਹੜੀ ਗੁਰਬਤ ਦੀ ਜ਼ਿੰਦਗੀ ਜੀਣਗੇ। ਜਲਾਲਾਬਾਦ ਦੇ ਵਿੱਚ ਕੋਈ ਸਿੱਖਾਂ ਨੇ ਫੈਸਲਾ ਕੀਤਾ ਕਿ ਅਸੀਂ ਜਿਹੜੇ ਇਤਿਹਾਸਕ ਗੁਰਦੁਆਰੇ ਨੇ ਜਿਹੜੇ ਗੁਰੂ ਸਾਹਿਬਾਨ ਦੇ ਜੀਵਨ ਨਾਲ ਸੰਬੰਧਿਤ ਨੇ ਅਸੀਂ ਉਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰਨੀ ਹੈ, ਅਸੀਂ ਇੱਥੇ ਰਵਾਂਗੇ। ਮੈਂ ਕਹਿੰਦਾ ਉਹ ਬੜੇ ਹੌਸਲੇ ਵਾਲੇ ਨੇ ਦੂਜੇ ਲੋਕ ਨੇ, ਲੇਕਿਨ ਕੱਲ੍ਹ ਨੂੰ ਜੇ ਉਹਨਾਂ ਦੀਆਂ ਸੇਵਾ ਕਰਨ ਕੀਤੀਆਂ ਗਈਆਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹ ਚੀਜ਼ ਜਿਹੜੀ ਆ ਇਹਦੀ ਸੋਚਣੀ ਬਣਦੀ ਆ। ਤੇ ਦੁਨੀਆਂ ਨੇ ਵੈਸੇ ਸਾਥ ਬੜਾ ਦਿੱਤਾ, ਜਿਹੜੇ ਕਨੇਡਾ ਦੇ ਸਿੱਖ ਨੇ ਜਾਂ ਜਿਹੜੇ ਅਮਰੀਕਾ ਦੇ ਸਿੱਖ ਨੇ ਜੋ ਰੋਲ ਉਹਨਾਂ ਨੇ ਅਦਾ ਕੀਤਾ ਉਹ ਕਿਸੇ ਨੇ ਨਹੀਂ ਕੀਤਾ। ਉਹਨਾਂ ਨੇ ਫੇਸਬੁੱਕ ਰਾਹੀਂ ਸੋਸ਼ਲ ਮੀਡੀਆ ਰਾਹੀਂ ਜੋ ਸਿੱਖਾਂ ਦੀ ਪੜਾਈ ਸੀ ਉਹਨੂੰ ਵੱਧ ਤੋਂ ਵੱਧ ਦੱਸਿਆ। ਉਹਦੀ ਵਜ੍ਹਾ ਕਰਕੇ ਕੈਨੇਡੀਅਨ ਸਰਕਾਰ, ਅਮਰੀਕਨ ਸਰਕਾਰ, ਬ੍ਰਿਟਿਸ਼ ਸਰਕਾਰ, ਜਰਮਨ ਸਰਕਾਰ, ਇਟਲੀ ਦੀ ਸਰਕਾਰ, ਫਰਾਂਸ ਦੀ ਸਰਕਾਰ ਤੇ ਹੋਰ ਕਈ ਅਮਰੀਕਾ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਲੈਣਾ ਐਕਸੈਪਟ ਕੀਤਾ। ਸਿੱਖ ਕੌਮ ਨੂੰ ਇਹਨਾਂ ਸਰਕਾਰਾਂ ਦੇ ਆਭਾਰੀ ਵੀ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਤੁਸੀਂ ਮਜ਼ਲੂਮ ਬਣ ਜਾਂਦੇ ਹੋ ਤੁਸੀਂ ਉਸ ਵੇਲੇ ਜਿਹੜਾ ਤੁਹਾਡੀ ਬਾਂਹ ਫੜਦਾ ਉਸ ਨੂੰ ਕਦੀ ਭੁੱਲਣਾ ਨਹੀਂ ਚਾਹੀਦਾ। ਸਾਰਾ ਵਰਲਡ ਤੁਹਾਡੇ ਨਾਲ ਖਲੋਤਾ, ਲੇਕਿਨ ਇਹ ਜਿਹੜੀ ਮੁਹਿੰਮ ਚਲਾਈ ਆ ਇਹ ਕਨੇਡਾ ਦੇ, ਅਮਰੀਕਾ ਦੇ, ਇੰਗਲੈਂਡ ਦੇ ਸਿੱਖਾਂ ਨੇ ਚਲਾਈ ਆ, ਜਿਹੜੇ ਕਿ ਹਰ ਹਾਲਤ ਵਿੱਚ ਲੜਾਈ ਦੇ ਪਾਤਰ ਨੇ, ਜਿਹੜਾ ਦਿਲ ਉਹਨਾਂ ਦੇ ਖਾਤਰ ਜਾਂ ਕਲੇਜਾ ਵੀ ਆਪਣਾ ਕੱਟ ਕੇ ਦੇ ਸਕਦਾ, ਜਿਸ ਤਰ੍ਹਾਂ ਦੀਆਂ ਉਹਨਾਂ ਲੋਕਾਂ ਨੇ ਇਹਨਾਂ ਨੂੰ ਪੇਸ਼ਕਸ਼ਾਂ ਦਿੱਤੀਆਂ, ਜੋ ਹੈਲਪ ਇਹਨਾਂ ਨੇ ਕੀਤੀ, ਜਿਸ ਤਰ੍ਹਾਂ ਇਹਨਾਂ ਨੇ ਆਪਣੇ ਨਾਲ ਮੇਕਰਾਂ ਨਾਲ ਗੱਲਬਾਤ ਕੀਤੀ। ਸੋ ਹੁਣ ਮੈਂ ਇਹ ਚਾਹੁੰਦਾ ਵਾ ਜਿਹੜੇ ਅਫਗਾਨ ਸਿੱਖ ਨੇ ਉਹ ਵਰਲਡ 'ਚ ਜਿੱਥੇ ਵੀ ਕਿਤੇ ਹੈਗੇ ਆ ਉਹਨਾਂ ਨਾਲ ਆਪਸ ਵਿੱਚ ਵੀ ਪ੍ਰਦਾਨ ਹੋਵੇ ਅਤੇ ਉਹ ਆਪਣੇ ਧਾਰਮਿਕ ਅਸਥਾਨਾਂ ਦੇ ਦਰਸ਼ਨ ਦੀਦਾਰ ਕਰਨ ਤੋਂ ਵਾਂਝੇ ਨਾ ਰਹਿਣ। ਤੇ ਇਸ ਕਰਕੇ ਮੇਰੀ ਆਪਣੀ ਇੱਛਾ ਇਹ ਆ ਬਤੌਰ ਅੰਮ੍ਰਿਤਸਰ ਵਿਕਾਸ ਮੰਚ ਦੇ ਮੈਂਬਰ ਦੇ ਵੀ ਕਿ ਸਾਡੇ ਜਿਹੜੇ ਸਿੱਖ ਐਕਟੀਵਿਸਟ ਨੇ ਜਿਹੜੇ ਕਿ ਸੋਸ਼ਲ ਮੀਡੀਆ 'ਤੇ ਐਕਟਿਵ ਨੇ ਉਹ ਇਹ ਕੋਸ਼ਿਸ਼ ਕਰਨ ਕਿ ਵੈਨਕੂਵਰ, ਟੋਰਾਂਟੋ, ਲੰਡਨ ਤੇ ਬਰਮਿੰਘਮ ਅੱਗੋਂ ਰੋਮ ਤੇ ਮੈਲਬੋਰਨ ਇਹਨਾਂ ਥਾਵਾਂ ਤੋਂ ਸਿੱਧੀਆਂ ਫਲਾਈਟਾਂ ਅੰਮ੍ਰਿਤਸਰ ਵਾਸਤੇ ਜਿੰਨੀ ਜਲਦੀ ਪ੍ਰਬੰਧ ਕਰ ਸਕਣ। ਇੱਕ ਤਾਂ ਅੰਮ੍ਰਿਤਸਰ ਬਾਰਡਰ ਦੇ ਉੱਤੇ ਆ ਉਹ ਵਸਦਾ ਰਹਿ ਸਕੇਗਾ, ਤੇ ਦੂਜੀ ਗੱਲ ਆ ਕਿ ਦਰਬਾਰ ਸਾਹਿਬ ਦੇ ਦਰਸ਼ਨ ਵਿਚਾਰ ਹਰ ਇੱਕ ਨੂੰ ਕਰਨ ਦਾ ਨਸੀਬ ਪ੍ਰਾਪਤ ਹੋਏਗਾ। ਜਿਹੜੇ ਲੋਕ ਦਿੱਲੀ ਉੱਤਰਦੇ ਨੇ ਉਹ ਕਈ ਦਰਬਾਰ ਸਾਹਿਬ ਦਰਸ਼ਨ ਵੀ ਨਹੀਂ ਕਰਨ ਜਾ ਸਕਦੇ, ਤੇ ਜਿਹੜੇ ਲੋਕ ਬੰਬੇ ਉੱਤਰਦੇ ਨੇ ਇਹੋ ਹਾਲ ਉਹਨਾਂ ਦਾ। ਲੇਕਿਨ ਜੇ ਤੁਸੀਂ ਸਿੱਧੀਆਂ ਫਲਾਈਟਾਂ ਆਓ ਅੰਮ੍ਰਿਤਸਰ, ਤੁਸੀਂ ਵੈਨਕੂਵਰ ਤੋਂ ਅੰਮ੍ਰਿਤਸਰ ਲੌਂਗਹੋਰਨ ਬੋਇੰਗ 777 ਫਲਾਈ ਕਰ ਸਕਦਾ, ਕੁਛ ਬੋਇੰਗ 787 ਡਰੀਮ ਲਾਈਨਰ ਵੀ ਤਿਆਰ ਹੋ ਗਿਆ ਜਿਹੜੀ ਕਿ ਇੰਨਾ ਲੰਮਾ ਡਿਸਟੈਂਸ ਕਰ ਸਕਦੀ ਆ। ਸੋ ਮੇਰੀ ਬੇਨਤੀ ਇਹ ਆ ਕਿ ਅਫਗਾਨ ਸਿੱਖਾਂ ਦੀ ਵੀ ਉਸ ਬਾਰੇ ਮਦਦ ਹੋ ਜਾਏਗੀ। ਇਹ ਭਾਰਤ ਦੇ ਵਿੱਚ ਵੀ ਅਸੀਂ ਆਪਣੀ ਇੱਜ਼ਤ ਦੇ ਨਾਲ ਪਹੁੰਚ ਸਕਾਂਗੇ। ਜਿਹੜੀ ਖੱਜਲ ਖੁਆਰੀ ਦਿੱਲੀ 'ਚ ਹੁੰਦੀ ਆ ਇਹ ਦਿੱਲੀਓਂ ਪੰਜਾਬ ਤੱਕ ਆਉਂਦੀਆਂ ਰਾਹ 'ਚ ਹੁੰਦੀ ਆ, ਇਸ ਤਰ੍ਹਾਂ ਪੁਲਿਸ ਖਰਾਬ ਕਰਦੀ ਆ। ਉਹਨਾਂ ਅਸਲ ਵਿੱਚ ਕਿਸਾਨ ਐਜੂਕੇਸ਼ਨ ਦੀ ਵਜ੍ਹਾ ਕਰਕੇ ਜੋ ਭਾਰਤ ਸਰਕਾਰ ਆ ਉਹ ਨਾ ਸਿਰਫ ਸਿੱਖਾਂ ਨੂੰ ਖਰਾਬ ਕਰ ਰਹੀ ਆ, ਕਿਸਾਨਾਂ ਨੂੰ ਖਰਾਬ ਕਰ ਰਹੀ ਆ, ਬਲਕਿ ਆਮ ਜਿਹੜੇ ਬੰਦੇ ਪੰਜਾਬ ਦੇ ਦਿੱਲੀ ਨੂੰ ਜਾਣ ਵਾਲੇ ਆ ਉਹਨਾਂ ਨੂੰ ਵੀ, ਕਿਉਂਕਿ ਜਿਹੜੀ ਜੀਤੀ ਰੋਡ ਹੈ ਉਹ ਸਿੱਖਾਂ ਨੇ ਜਾਂ ਕਿਸਾਨਾਂ ਨੇ ਬੰਦ ਨਹੀਂ ਕੀਤੀ, ਉਹਨਾਂ ਨੇ ਖੁੱਲੀ ਰੱਖੀ ਆ। ਲੇਕਿਨ ਗੌਰਮੈਂਟ ਨੇ ਆਪਣੀਆਂ ਸਿਕਿਉਰਿਟੀ ਮੈਜ਼ਰ ਦੇ ਵਾਸਤੇ ਉਹਨੂੰ ਬੰਦ ਕੀਤਾ ਹੋਇਆ, ਉਹਨਾਂ ਨੂੰ ਦੂਜੇ ਰਸਤਿਆਂ 'ਚ ਆਉਣਾ ਪੈਂਦਾ
ਜਿਹੜਾ ਤੁਸੀਂ ਚੰਡੀਗੜ੍ਹ ਤੋਂ ਦਿੱਲੀ 3 ਘੰਟੇ ਵਿੱਚ ਪਹੁੰਚਦੇ ਸੀ, ਹੁਣ ਤੁਸੀਂ 7-8 ਘੰਟਿਆਂ ਦੀ 9 ਘੰਟਿਆਂ 'ਚ ਪਹੁੰਚ ਗਏ। ਸੋ ਉਹ ਜਿਹੜੀ ਸਾਰੀ ਉਸ 'ਚੋਂ ਖੁਆਰੀ ਤੋਂ ਬਚਣ ਦੀ ਖਾਤਰ ਉਹਨਾਂ ਤੁਸੀਂ ਆਪਣੇ ਘਰ ਤੋਂ ਜਹਾਜ਼ ਚਲੋ, ਆਪਣੇ ਘਰ 'ਚ ਜਹਾਜ਼ ਚੰਦੇ ਆਓ। ਅਫਗਾਨ ਸਿੱਖ ਵੀ ਜਿਹੜੇ ਆ ਉਹਨਾਂ ਦਾ ਫੈਸਲਾ ਇਹ ਆ ਕਿ ਅਸੀਂ ਸਭ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਕੇ ਆਵਾਂਗੇ, ਉੱਥੇ ਅਸੀਂ ਗੁਰੂ ਤੋਂ ਸਿੱਖਾਂ ਲੈ ਕੇ ਫਿਰ ਆਪਣਾ ਜੀਵਨ ਹਿੰਦੁਸਤਾਨ 'ਚ ਕਰਾਂਗੇ। ਅਤੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦੇਣਾ, ਮੈਂ ਉਹਨਾਂ ਦੀ ਹਰ ਤਰ੍ਹਾਂ ਦੀ ਬਹਿਬੂਦੀ ਵਾਸਤੇ ਅਰਦਾਸ ਬੋਲਦੀ ਹਾਂ। ਅਤੇ ਸਾਨੂੰ ਇੱਥੇ ਯੂਨਾਈਟਿਡ ਹੋ ਕੇ ਰਹਿਣਾ ਚਾਹੀਦਾ। ਅਤੇ ਬਾਕੀ ਗੱਲ ਇਹ ਆ ਕਿ ਮੈਂ ਜੋ ਮਹਿਸੂਸ ਕਰਨਾ, ਪੰਜਾਬ ਸਰਕਾਰ ਭਾਵੇਂ ਕੋਈ ਹੋਵੇ, ਸਿਆਸੀ ਤੌਰ ਦੇ ਉੱਤੇ ਅਕਾਲੀ ਜਾਂ ਕਾਂਗਰਸ, ਕਿਸੇ ਨੇ ਵੀ ਪੰਜਾਬ ਦਾ ਬਾਰਡਰ ਏਰੀਆ ਜਿਹੜਾ ਜਿੱਥੇ ਗੁਰੂ ਅਸਥਾਨ ਸਾਹਿਬ ਤੋਂ ਜਾ ਰਹੇ ਨੇ, ਉਸ ਦਾ ਧਿਆਨ ਨਹੀਂ ਕੀਤਾ। ਆਪੋ ਆਪਣੇ ਇਲਾਕੇ ਨੂੰ ਸਮਝਦੇ ਰਹਿੰਦੇ ਹਨ। ਅਤੇ ਇਸ ਵੇਲੇ ਤੁਸੀਂ ਯਕੀਨ ਜਾ ਰਹੇ ਹੋ, 4.5 ਸਾਲਾਂ ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਹੈ ਉਸਨੇ ਅੰਮ੍ਰਿਤਸਰ ਦਾ ਤਖ਼ਤ ਨਹੀਂ ਸਵਾਰਿਆ। ਜੇ ਸਵਾਰਨਾ ਤੇ ਅਸੀਂ ਆਪਣੇ ਆਪ ਆਪਣੇ ਹੱਥੀ ਸਵਾਰਨਾ। ਅੱਗੋਂ ਤੋਂ ਹੁਣ ਇਲੈਕਸ਼ਨਾਂ ਵੀ ਆਉਣੀਆਂ, ਤੁਸੀਂ ਮੈਨੂੰ ਕਿਹਾ ਸੀ ਕਿ ਆਪਾਂ ਇਲੈਕਸ਼ਨ ਬਾਰੇ ਗੱਲ ਕਰਾਂਗੇ। ਨਹੀਂ ਉਹ ਕੋਈ ਜ਼ਰੂਰੀ ਨਹੀਂ, ਮੇਰਾ ਖਿਆਲ ਹੈ ਇਹ ਵੀ ਇਹਦੀ ਵੀ ਜਿੱਦਾਂ ਕੁਛ ਪੁਆਇੰਟ ਰਹਿੰਦੇ ਨੇ। ਅਤੇ ਔਜਲਾ ਸਾਹਿਬ ਤੁਹਾਡੇ ਨਾਲ ਦੋ ਬਹੁਤ ਹੀ ਸਾਡੇ ਵਧੀਆ ਕਿਸਮ ਦੇ ਬੁੱਧੀਜੀਵੀ ਸਰੋਤੇ ਜੁੜੇ ਹੋਏ ਨੇ, ਉਹਨਾਂ ਦੇ ਕਾਮੈਂਟ ਭੇਜੇ ਨੇ ਤੁਹਾਡੇ ਬਾਰੇ, ਉਹ ਮੈਂ ਜ਼ਰੂਰ ਤੁਹਾਡੇ ਨਾਲ ਔਰ ਸਰੋਤੇ ਨਾਲ ਸ਼ੇਅਰ ਕਰਨਾ ਚਾਹਾਂਗਾ। ਉਹਨਾਂ ਦੇ ਵਿੱਚ ਇੱਕ ਨੇ ਦਰਸ਼ਨ ਸਿੰਘ ਲੰਗਲ ਜੀ, ਕਹਿੰਦੇ ਮਾਨ ਸਾਹਿਬ ਜਿਸ ਕਿਸਮ ਦੀ ਅਨੇਕਾਂ ਸਰੋਤਾਂ ਤੋਂ ਕੀਤੀ ਹੋਈ ਉੱਚ ਪੱਧਰੀ ਜਾਣਕਾਰੀ ਔਜਲਾ ਸਾਹਿਬ ਨੇ ਸਰੋਤਿਆਂ ਨੂੰ ਦੇ ਰਹੇ ਨੇ ਉਹ ਲਾਜਵਾਬ ਹੈ, ਔਰ ਇਹ ਕਿੱਥੋਂ ਕਿੱਥੋਂ ਉਹਨਾਂ ਨੇ ਹਾਸਲ ਕੀਤੀ ਹੈ, ਇਹ ਕਮਾਲ ਹੈ ਉਹਨਾਂ ਦਾ ਤੇ ਤੁਹਾਡਾ ਧੰਨਵਾਦ। ਇਸੇ ਤਰੀਕੇ ਨਾਲ ਪ੍ਰੋਫੈਸਰ ਨਤਨੇਮ ਸਿੰਘ ਕਹਿੰਦੇ ਨੇ ਕਿ ਅਫਗਾਨਿਸਤਾਨ ਬਾਰੇ ਬਹੁਤ ਵਧੀਆ ਮਾਲੂਮਾਤ, ਔਰ ਤਾਲਿਬਾਨ ਬਾਰੇ ਔਜਲਾ ਸਾਹਿਬ ਦਾ ਜਿਹੜਾ ਅਨੈਲਿਸਿਸ ਜਿਹੜਾ ਹੈਗਾ ਬਹੁਤ ਕਮਾਲ ਹੈ। ਸੋ ਅਸੀਂ ਰਹਿੰਦੇ ਮਿੰਟਾਂ ਵਿੱਚ ਤੁਹਾਡੀ ਇਹ ਗੱਲ ਜਿਹੜੀ ਹੈਗੀ ਹੈ ਉਹੀ ਮੇਰਾ ਖਿਆਲ ਮੁਕੰਮਲ ਹੋ ਜਾਏ ਉਨੀ ਹੋਏਗੀ, ਕਿਉਂਕਿ ਉਹ ਇੰਨਾ ਸਮਾਂ ਹੈ ਨਹੀਂ ਕਿਸੇ ਹੋਰ ਨਵੇਂ ਵਿਸ਼ੇ ਵਾਸਤੇ। ਜੀ ਔਜਲਾ ਸਾਹਿਬ, ਬਾਕੀ ਮੈਂ ਇੱਕ ਗੱਲ ਤੁਹਾਨੂੰ ਕਹਿੰਦਾ ਵਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਇੱਕ ਦੌੜ ਲੱਗੀ ਹੋਈ ਆ ਪਾਰਟੀਆਂ ਦੀ, ਵੱਧ ਕੌਣ ਦਿੰਦਾ ਇਹਨਾਂ ਨੂੰ ਦਿੰਦਾ। ਹੁਣ ਇੱਕ ਪਾਰਟੀ ਦਿੱਲੀ ਵਾਲੀ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਨੇ ਕਿਹਾ ਜੀ ਅਸੀਂ 200 ਯੂਨਿਟ ਫ੍ਰੀ ਦਿੱਲੀ ਦੇਵਾਂਗੇ, ਕਾਂਗਰਸ ਕਹਿੰਦੀ ਅਸੀਂ 300 ਦਿਆਂ, ਅਕਾਲੀ ਕਹਿੰਦੇ ਅਸੀਂ 400 ਦਿਆਂਗੇ। ਅਕਾਲੀ 400 ਦੇ ਕੇ ਦੇਣਗੇ, ਲੇਕਿਨ ਉਹ ਕਿਸ ਕੋਸਟ ਤੇ 3 ਲੱਖ ਦਾ ਕਰਜ਼ਾ ਭੇਜ ਕੇ ਉਹਨਾਂ ਨੇ ਲੋਕਾਂ ਦੇ ਸਿਰ ਚੜਾ ਦਿੱਤਾ, ਤੇ ਹੁਣ ਹੋਰ ਕਿੰਨਾ ਕੁ ਕਰਜ਼ਾ ਪੰਜਾਬ ਸਰਕਾਰ ਕਰ ਸਕਦਾ? ਸਾਡਾ ਬੱਚਾ ਕਰਜ਼ੇ ਦੇ ਥੱਲੇ ਭੇਜਿਆ ਪਿਆ, ਲੋਕਾਂ ਨੂੰ ਕੋਈ ਫ੍ਰੀ ਚੀਜ਼ ਦੇਣ ਦੀ ਲੋੜ ਨਹੀਂ, ਲੋਕਾਂ ਦੇ ਵਾਸਤੇ ਨੌਕਰੀਆਂ ਦੇ ਸਾਧਨ ਪੈਦਾ ਕਰਨ, ਲੋਕਾਂ ਦੇ ਵਾਸਤੇ ਐਜੂਕੇਸ਼ਨ ਦੇ ਸਾਧਨ ਪੈਦਾ ਕਰਨ, ਬਿਲਕੁਲ ਲੋਕੀ ਆਪਣੇ ਪੈਰਾਂ ਤੇ ਆਪ ਖਲੋ ਸਕਣ। ਜਿਹੜੀ ਅਸੀਂ ਧਾਨ ਦੀ ਖੇਤੀ ਕਰਦੇ ਹਾਂ, ਇਸ ਤੋਂ ਸਾਨੂੰ ਕਿਸੇ ਕਿਸਮ ਦਾ ਛੁਟਕਾਰਾ ਫੋਰਨਰ ਜਿਹੜੇ ਸਾਡੇ ਵਿਦੇਸ਼ੀ ਨੇ NRI, ਉਹ ਵੀ ਕੋਸ਼ਿਸ਼ ਕਰਨ ਕਿ ਲੋਕੀ ਝੋਨੇ ਦੀ ਬਿਜਾਈ ਤੋਂ ਬਚਣ, ਕਿ ਪੰਜਾਬ ਦਾ ਵਾਟਰ ਟੇਬਲ ਥੱਲੇ ਨੂੰ ਨਾ ਜਾਵੇ। ਵਾਟਰ ਟੇਬਲ ਸਿਰਫ ਥੱਲੇ ਨਹੀਂ ਜਾ ਰਿਹਾ, ਬਲਕਿ ਪਾਣੀ ਗੰਦਾ ਵੀ ਹੋ ਗਿਆ, ਕਿਉਂਕਿ ਜਿੰਨਾ ਪਾਣੀ ਘਟੂਗਾ ਓਨਾ ਉਹਦੇ ਵਿੱਚ ਪੈਸਟੀਸਾਈਡ ਦਾ ਫਰਟੀਲਾਈਜ਼ਰ ਦਾ ਅਸਰ ਜ਼ਿਆਦਾ ਪਊਗਾ। ਬਿਲਕੁਲ, ਜਿੰਨਾ ਪਾਣੀ ਜ਼ਿਆਦਾ ਹੋਊਗਾ ਉਹਦੇ ਵਿੱਚ ਉਹ ਡਾਈਲੂਟ ਹੋਏਗਾ। ਸੋ ਪੰਜਾਬ ਦੇ ਵਿੱਚ ਇਸ ਵੇਲੇ ਅਬੋਹਰ, ਫਾਜ਼ਿਲਕਾ ਤੇ ਮੁਕਤਸਰ ਦੇ ਏਰੀਏ ਦੇ ਵਿੱਚ ਕਾਫੀ ਹੱਦ ਤੱਕ ਕਿੰਨੋ ਦੀ ਖੇਤੀ ਕੀਤੀ ਜਾਂਦੀ ਹੈ। ਜਿਹੜਾ ਸੇਲ ਲਾਈਨ ਪਾਣੀ ਆ ਉੱਥੇ ਦਾ, ਜ਼ਮੀਨ ਦਾ ਥੱਲੇ ਦਾ ਗੰਦਾ ਪਾਣੀ, ਉਸ ਪਾਣੀ ਦੇ ਨਾਲ ਇਹ ਔਲੇ ਬਹੁਤ ਵਧੀਆ ਗਰੋ ਕਰ ਜਾਂਦੇ ਆ।
ਬਾਕੀ ਕਈ ਹੈਗੀਆਂ ਫਿਸ਼ ਦੀਆਂ ਵਰਾਇਟੀਆਂ ਜਿਹੜੀਆਂ ਕਿ ਸਾਲਟ ਵਾਟਰ ਦੇ ਵਿੱਚ ਸਰਵਾਈਵ ਕਰਦੀਆਂ, ਉਹਨਾਂ ਨੂੰ ਉੱਥੋਂ ਪੈਦਾ ਕਰੋ ਕਿਉਂਕਿ ਫਿਸ਼ਰੀ ਸਭ ਤੋਂ ਚੰਗੀ ਚੀਜ਼ ਆ। ਐਤਕੀ ਓਲੰਪਿਕਸ ਵਿੱਚ ਅਸੀਂ ਗਏ ਹਾਂ, ਸਾਡੀ ਕਾਰਕਰਦਗੀ ਸਿਰਫ ਹਾਕੀ ਦੇ ਵਿੱਚ ਪੰਜਾਬ ਦੀ ਸੀਮਤ ਸੀ, ਉਹਦਾ ਵੀ ਕਾਰਨ ਇਹ ਆ ਕਿ ਜਲੰਧਰ ਦੇ ਵਿੱਚ 3 ਐਸਟੋਟਰ ਸਨ, ਇੱਕ ਬਲਟਨ ਪਾਰਕ ਵਿੱਚ ਲੱਗੀ ਹੋਈ ਆ, ਸੁਰਜੀਤ ਹਾਕੀ ਸਟੇਡੀਅਮ ਹੈ, ਇੱਕ ਪੀ ਏ ਪੀ ਗਰਾਊਂਡ ਦੇ ਵਿੱਚ ਲੱਗੀ ਹੋਈ ਆ, ਇੱਕ ਆਰਮੀ ਵਾਲਿਆਂ ਦੀ ਲੱਗੀ ਆ। ਸੋ 3 ਐਸਟੋਟਰਫਾਂ ਦੇ ਉੱਤੇ ਜਿਹੜੇ ਬੱਚੇ ਟ੍ਰੇਨ ਹੋ ਰਹੇ ਆ ਉਹਨਾਂ ਨੇ ਓਲੰਪਿਕਸ ਵਿੱਚ ਆਪਣੀ ਕਰਾਮਾਤ ਉਠਾਈ ਆ। ਕਪੂਰਥਲੇ ਰੇਲ ਕੋਚ ਫੈਕਟਰੀ ਦੇ ਵਿੱਚ ਬੜੀ ਆਧੁਨਿਕ ਕਿਸਮ ਦੀ ਐਸਟੋਟਰਫ ਲੱਗੀ ਆ, ਉਹਦਾ ਗੋਲਕੀਪਰ ਸੀ ਸਾਡਾ ਆਲਟਰਨੇਟਿਵ ਗੋਲਕੀਪਰ। ਇਸੇ ਤਰ੍ਹਾਂ ਅੰਮ੍ਰਿਤਸਰ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ ਉਹਦੇ ਵਿੱਚ ਐਸਟ੍ਰੋਟਰਫ ਜਿਹੜੀ ਆ ਉੱਥੋਂ 5 ਪਲੇਅਰ ਤਿਆਰ ਹੋ ਕੇ ਨਿਕਲੇ ਨੇ, ਇੱਕ ਲੜਕੀ ਤੇ 4 ਲੜਕੇ। ਸੋ ਇਸ ਤਰ੍ਹਾਂ ਕਰਕੇ ਜਿਹੜੀ ਸਾਡੀ ਸ਼ਮੂਲੀਅਤ ਸੀ ਉਹ ਇਸ ਚੀਜ਼ ਤਕਰੀਬਨ ਤਕਰੀਬਨ ਹਾਕੀ ਤੱਕ ਹੀ ਮਹਦੂਦ ਰਹੀ ਆ, ਹੋਰ ਗੇਮਾਂ ਚ ਨਹੀਂ ਜਾ ਸਕੇ ਕਿਉਂਕਿ ਪੰਜਾਬ ਚ ਇਨਫਰਾਸਟ੍ਰਕਚਰ ਹੀ ਹੈ। ਹੁਣ ਖਿਡਾਰੀ ਜਿਹੜੇ ਨੇ ਤੁਹਾਨੂੰ ਮੈਂ ਦੱਸਾਂ ਕਿ ਸਾਰੇ ਹਿੰਦੁਸਤਾਨ ਚ ਬੰਦਾ ਐਵਰੇਜ ਕੰਜਮਪਸ਼ਨ ਆਫ ਮਿਲਕ ਜਿਹੜੀ ਆ 450 ਗ੍ਰਾਮ ਪਰ ਹੈਡ ਹੈ, ਉਹ ਬਹੁਤੇ ਲੋਕੀ ਚਾਹ ਪੀ ਕੇ ਗੁਜ਼ਾਰਾ ਕਰ ਲੈਂਦੇ ਆ ਤੇ ਪੰਜਾਬ ਦੇ ਵਿੱਚ ਤਕਰੀਬਨ 950 ਗ੍ਰਾਮ ਪਰ ਹੈਡ ਕੰਜਮਪਸ਼ਨ ਹੈ, ਉਹ ਜਿਹੜੀ ਕਿ ਬਾਕੀ ਇੰਡੀਆ ਨਾਲੋਂ ਡਬਲ ਤੋਂ ਵੱਧ ਹੈ। ਲੇਕਿਨ ਗੁਰਦਾਸਪੁਰ, ਅੰਮ੍ਰਿਤਸਰ, ਤਰਨ ਤਾਰਨ ਤੇ ਕੁਝ ਹਿੱਸੇ ਫਿਰੋਜ਼ਪੁਰ ਦੇ ਇਹਨਾਂ ਦੇ ਵਿੱਚ 1.5 ਕਿਲੋਗ੍ਰਾਮ ਪਰ ਹੈਡ ਕੰਜਮਪਸ਼ਨ ਹੈ। ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਕੰਜਮਪਸ਼ਨ ਹੈ ਉਹ ਅਥਲੀਟ ਵੀ ਪੈਦਾ ਕਰਦੇ ਆ, ਉਹ ਹਾਕੀ ਦੇ ਪਲੇਅਰ ਵੀ ਪੈਦਾ ਕਰਦੇ ਆ। ਜਲੰਧਰ ਚ ਸ਼ੌਕ ਬਹੁਤ ਆ, ਪਹਿਲਾਂ ਸੰਸਾਰਪੁਰ ਦੇ ਵਿੱਚ ਬੜਾ ਸ਼ੌਕ ਸੀ, ਬੜੇ ਪਲੇਅਰ ਪੈਦਾ ਕੀਤੇ, ਹੁਣ ਮਿੱਠਾਪੁਰ ਪ੍ਰਗਟ ਸਿੰਘ ਨੂੰ ਬੜੀ ਵੱਡੀ ਕ੍ਰੈਟ ਜਾਂਦੀ ਹੈ, ਮਿੱਠਾਪੁਰ ਵਾਲੇ ਬੜੇ ਸੁਣਮ ਖੇਡ ਰਹੇ ਆ। ਲੇਕਿਨ ਫਿਜ਼ੀਕਲੀ ਜਿਹੜੇ ਫਿੱਟ ਸਭ ਤੋਂ ਤਕੜੇ ਜਿਹਨਾਂ ਨੇ ਮੈਕਸੀਮਮ ਗੋਲ ਓਲੰਪਿਕਸ ਕੀਤੇ ਅੰਮ੍ਰਿਤਸਰ ਦੇ ਆ, ਉੱਥੇ ਇੱਕ ਤਾਂ ਐਸਟ੍ਰੋਟਰਫ ਤੇ ਲੱਗੀ ਹੋਈ ਹੈ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ, ਜੇ ਸਾਡੇ ਐਨ ਆਰ ਆਈ ਤੋਂ ਆਪਣੇ ਯਤਨ ਕਰਨ ਤੇ ਉਹ ਇੱਕ ਖਾਲਸਾ ਕਾਲਜ ਨਾਲ ਹੀ ਆ ਉਹਦੀ ਅਧਮੀ ਦੇ ਉੱਤੇ, ਉੱਥੇ ਵੀ ਇੱਕ ਐਸਟ੍ਰੋਟਰਫ ਲੱਗ ਜਾਣਾ। ਇੱਕ ਸਿੰਥੈਟਿਕ ਟ੍ਰੈਕ ਗੁਰੂ ਨਾਨਕ ਯੂਨੀਵਰਸਿਟੀ ਨੂੰ ਚਾਹੀਦੀ ਹੈ, ਇੱਕ ਸਿੰਥੈਟਿਕ ਟ੍ਰੈਕ ਖਾਲਸਾ ਕਾਲਜ ਨੂੰ ਚਾਹੀਦੀ ਹੈ। ਔਜਲਾ ਸਾਹਿਬ, ਅਸੀਂ ਸਮੇਂ ਦੇ ਬਿਲਕੁਲ ਅਖੀਰਲੇ ਅੱਧੇ ਮਿੰਟ ਵਿੱਚ ਆ ਗਏ ਹਾਂ ਜੀ, ਸਮਾਂ ਬੜੇ ਜਲਦੀ ਨਿਕਲ ਜਾਂਦਾ, ਪਰ ਬਹੁਤ ਖੂਬਸੂਰਤ ਅਨੈਲਿਸਿਸ ਤੁਹਾਡਾ ਅਫਗਾਨਿਸਤਾਨ ਬਾਰੇ ਔਰ ਪੰਜਾਬ ਬਾਰੇ ਜਿਹੜੀ ਹੁਣ ਤੁਸੀਂ ਰਾਇ ਦੇ ਰਹੇ ਹੋ, ਇਹ ਵਿਸ਼ ਵੀ ਹੋਰ ਸਮਾਂ ਹੁੰਦਾ ਤੇ ਜੀ ਜਾਂਦਿਆਂ ਜਾਂਦਿਆਂ ਇੱਕੋ ਕੈਂਡੀਡੇਟਾਂ ਨੂੰ ਉਹਨਾਂ ਨੂੰ ਵੋਟਾਂ ਪਾਓ ਜਿਹੜੇ ਇਮਾਨਦਾਰ ਨੇ, ਜਿਹੜੇ ਤੁਹਾਨੂੰ ਫ੍ਰੀ ਬੀਜ ਨਹੀਂ ਦੇਣਗੇ, ਜਿਹੜੇ ਕਰਪਟ ਨੇ ਉਹ ਭਾਵੇਂ ਪੈਸੇ ਜਿੰਨੇ ਮਰਜ਼ੀ ਦੇਣ, ਪੈਸੇ ਭਾਵੇਂ ਉਹਨਾਂ ਤੋਂ ਲੈ ਵੀ ਲਓ, ਲੇਕਿਨ ਵੋਟਾਂ ਪਾਉਣ ਲੱਗਿਆਂ ਤਾਂ ਤੁਹਾਨੂੰ ਕਿਸੇ ਨੇ ਵੇਖਣਾ ਨਹੀਂ ਹੈ, ਕਿ ਉਹਨਾਂ ਉਮੀਦਵਾਰਾਂ ਨੂੰ ਪਾਓ ਜਿਹੜੇ ਚੰਗੇ ਨੇ। ਉਹਨਾਂ ਵਿੱਚੋਂ ਇੱਕ ਤਾਂ ਮੈਨੂੰ ਪਤਾ ਪ੍ਰਗਟ ਸਿੰਘ ਬਹੁਤ ਇਮਾਨਦਾਰ ਇਨਸਾਨ ਹੈ, ਬਿਲਕੁਲ ਨਵਜੋਤ ਜੀ ਦੀ ਇਮਾਨਦਾਰੀ ਨੂੰ ਤੁਸੀਂ ਨਹੀਂ ਕਰਦੇ ਕੁਐਸਚਨ, ਇਸੇ ਤਰ੍ਹਾਂ ਦੇ ਆਮ ਆਦਮੀ ਪਾਰਟੀ ਵਿੱਚ ਅਨੇਕਾਂ ਕੈਂਡੀਡੇਟ ਨੇ ਜਿਹਨਾਂ ਨੂੰ ਤੁਸੀਂ ਵੋਟਾਂ ਪਾ ਸਕਦੇ ਹੋ, ਤੇ ਬਾਕੀ ਮੈਂ ਬਹੁਤਾ ਹੋਰ ਕੈਂਡੀਡੇਟ ਕੋਲ ਕੁਛ ਨਹੀਂ ਕਰਨਾ ਚਾਹੁੰਦਾ, ਇਮਾਨਦਾਰੀ ਦਾ ਸਾਥ ਦਿਓ ਤੇ ਜਿਹੜੇ ਬੰਦੇ ਤੁਹਾਨੂੰ ਫ੍ਰੀ ਬੀਜ ਆਫਰ ਕਰਦੇ ਆ ਉਹਨਾਂ ਨੇ ਬਾਅਦ ਤੁਹਾਨੂੰ ਦੁੱਖਣਾ ਵੀ ਆ, ਸੋ ਕਿਰਪਾ ਕਰਕੇ ਉਹਨਾਂ ਤੋਂ ਬਚੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਸਨ ਸਾਡੇ ਨਾਲ ਜੁੜੇ ਹੋਏ ਬਹੁਤ ਹੀ ਮੈਂ ਕਹਾਂਗਾ ਵੱਡੇ ਜਰਨਲਿਸਟ, ਜਿਨ੍ਹਾਂ ਦਾ ਅਨੈਲਿਸਿਸ, ਉਹਨਾਂ ਦਾ ਇੱਕ ਇੱਕ ਲਫ਼ਜ਼, ਇੱਕ ਇੱਕ ਲਾਈਨ ਜਿਹੜੀ ਹੈਗੀ ਹੈ ਤੁਹਾਨੂੰ ਜਗਾਉਂਦੀ ਹੈ, ਕੋਈ ਸ਼ੱਕ ਨਹੀਂ। ਮੇਰੇ ਨਾਲ ਜੁੜੇ ਹੋਏ ਸਨ ਸਰ ਹਰਜਾਪ ਸਿੰਘ ਔਜਲਾ ਸਾਹਿਬ। ਅੱਜ ਦਾ ਪ੍ਰੋਗਰਾਮ ਕਿਵੇਂ ਲੱਗਾ ਤੁਹਾਡੇ ਕੋਲੋਂ ਜਾਣਨ ਦੀ ਮੇਰੀ ਹਮੇਸ਼ਾ ਇਹ ਰੁਚੀ ਰਹਿੰਦੀ ਹੈ, ਦੱਸਣ ਦੀ ਕੋਸ਼ਿਸ਼ ਕਰਨਾ
ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਸਮਾਪਤ ਕਰਨ ਦੀ ਤੁਹਾਡੇ ਕੋਲੋਂ ਇਜਾਜ਼ਤ ਚਾਹਾਂਗਾ। ਮੇਰੇ ਅਗਲੇ ਸਾਥੀ ਮਾਈਕ੍ਰੋਫੋਨ ਲੈ ਕੇ ਤਿਆਰ ਨੇ, ਆਓ ਉਹਨਾਂ ਦੇ ਨਾਲ ਜੁੜੀਏ। ਮੈਨੂੰ ਇਜਾਜ਼ਤ ਦਿਓ, ਰੱਬ ਰਾਖਾ ਜੀ, ਸ਼ੁਕਰੀਆ ਜੀ।